नमस्कार सत श्री अकाल। हैलो ग्लोबल पंजाब शो च नॉर्थ अमेरिका दे ग्लोबल पंजाब टीवी अते कैनेडा दे चैनल पंजाबी दे दर्शकों का स्वागत है। अज आप एक बार फिर गल करांगे सतलुज यमुना लिंक नहर की। हरियाणा की राजसी पार्टी इंडियन नैशनल लोकदल तो इलावा सुप्रीम कोर्ट ने भी कहा है कि SYL नहर बननी चाहिए है। इस ताजे संकट नाल पंजाब नू किस तरह निजिठना चाहिए है इस उपर अज आप गलबात करांगे अते तुहाडे सब दे विचार भी सांझे करांगे। पर उस तो पहला मैं एक बार फिर दस देवां कि तुसीं इस शो नू नॉर्थ अमेरिका दे पैसिफिक टाइम यानी कैलिफोर्निया अते ब्रिटिश कोलंबिया इलाकों दे टाइम मुताबक शाम 5:30 अते ईस्टर्न टाइम यानी न्यूयॉर्क अते ओंटारियो दे टाइम मुताबक शामी 8:30 मंडे तो फ्राइडे लाइव देख सकते जे अते इहदे च हिस्सा लै सकते जे। भारतीय समय अनुसार यह शो सवेरे 7 to 8 मंगलवार तो शनिवार साढ़े चंडीगढ़ के स्टूडियोज़ तो लाइव हुंदा है। यह शो ग्लोबल CPN दे फेसबुक पेज पर भी लाइव है, इस वे भी लाइव है। तुसीं अपने कॉमेंट्स उत्थे जाके पोस्ट कर सकते जे, कुछ कॉमेंट्स मैं सांझे भी करूँगा। जिवें आपां कल गल कीती सी SYL मसला इस वेले सुर्खियां विच, पिछले कई दिनों तो इस मसले नूं लैके पंजाब अते हरियाणा च काफ़ी टेंशन बनी हुई है, काफ़ी तनाव की स्थिति बनी हुई है। इसका कारण सी इंडियन नैशनल लोकदल वालों नहर पुटन की धमकी नूं लैके। कल उन्होंने एक सिंबोलिक प्रोटेस्ट भी किया, पंजाब पुलिस ने उन्होंने नहर पुटन तो रोक दिता। इस दरम्यान एक होर बहुत अहम घटनाक्रम वापरिया है। बुधवार को सुप्रीम कोर्ट ने कहा है कि SYL नहर बननी चाहिए है। इस मसले उपर सुप्रीम कोर्ट का फैसला डिक्री जी एग्जीक्यूट होनी चाहिए यानी लागू होनी चाहिए है। बुधवार को सुप्रीम कोर्ट च पंजाब के वकील राम जेठमलानी ने कहा कि SYL उपर फैसला 1981 होया सी अते हुण अगे नालों दरियावां दा पानी बहुत घट गया है। उन्हें अगे कहा कि हुण पंजाब कोल दूजे राज्यां नूं पानी देण लई नहीं। सुप्रीम कोर्ट के जिहड़े जज साहबान ने उन्होंने कहा कि पानी है या नहीं या कितना पानी है इस उपर फैसला बाद हो सकता है, इस वक्त नहर बननी लाजमी है। सुप्रीम कोर्ट के जज साहबान ने पंजाब सरकार का वह सुझाव भी नहीं मनिया कि यह फैसला पंजाब की अगली सरकार बनने तक टालिया जाए। तुहानूं पता ही है कि वोटां की गिनती 11 मार्च में होनी है तो सुप्रीम कोर्ट च SYL मसले की अगली तरीक है 2 मार्च। सुप्रीम कोर्ट ने इस फैसले तो बाद पंजाब के लोगों पंजाब दीयां राजसी पार्टियां नू की स्टैंड लेना चाहिए है और तुहाडे विचार भी इहदे उत्ते सांझे करदे हां। कुछ सज्जन ऑलरेडी जुड़ गए आ, देखदे हां वो की सुझाव देना चाहुंदे आ। हैलो हैलो सत श्री अकाल जी संधु साहब, मैं कैलगरी तो यादविंदर संधु बोल रहा हां। हां जी यादविंदर जी स्वागत है जी। थैंक यू जी, तुहाडा भी स्वागत है जी वापस ते मेहरबानी मेहरबानी। अपनी उत्थे गल भी होई सी जदों मैं अपना इलेक्शन हो रही सी। हां जी हां जी, वापस कितन गए तुसी? मैं 13 ਨੂੰ ਵਾਪਸ ਆ ਗਿਆ ਸੀਗਾ ਜੀ। ਓਕੇ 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 ਹਾਂਜੀ ਹਾਂਜੀ। ਤੇ ਮੈਂ ਹੁਣੇ ਭਗਵੰਤ ਮਾਨ ਹੁਣਾਂ ਦੀ ਇੱਕ ਪੋਸਟ ਹੋਈ ਹੈ ਕਿ SYL ਦੇ ਉੱਤੇ ਬੜਾ ਜੀ ਕੱਲ ਲਾਈਵ ਸੀਗੇ। ਹਾਂਜੀ ਹਾਂਜੀ ਹਾਂਜੀ, ਬੜਾ ਵਧੀਆ ਐਨਾਲਿਸਿਸ ਲੱਗਿਆ ਉਹਨਾਂ ਦਾ ਕਿ ਇਹ ਸਾਰੀ ਪ੍ਰੋਬਲਮ ਜਿਹੜੀ ਹੈਗੀ ਕ੍ਰੀਏਟ ਕੀਤੀ ਹੋਈ ਕਾਂਗਰਸ ਤੇ ਕੈਪਟਨ ਅਮਰਿੰਦਰ ਸਿੰਘ ਦੀ ਤੇ ਆਪਣਾ ਪ੍ਰਕਾਸ਼ ਸਿੰਘ ਬਾਦਲ ਦੀ ਹੈਗੀ ਜੀ। ਤੇ ਹੁਣ ਉਹਨਾਂ ਨੇ ਸਿਰਫ ਇੱਕ ਮੁੱਦਾ ਅਗਲੀਆਂ ਇਲੈਕਸ਼ਨਾਂ ਵਾਸਤੇ ਖੜਾ ਕਰ ਲਿਆ ਹੈ ਕਿ ਇਸ ਵਾਰੀ ਤਾਂ ਉਹਨਾਂ ਨੂੰ ਕੋਈ ਉਮੀਦ ਨਹੀਂ ਹੈਗੀ ਅਗਲੀਆਂ ਇਲੈਕਸ਼ਨਾਂ ਵਾਸਤੇ, ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਹੁਣੇ ਬੜੇ ਦੂਰ ਦੀ ਸੋਚਦੇ ਆ, ਉਹਨਾਂ ਨੇ ਇੱਕ ਮੁੱਦਾ ਲਾਈਵ ਰੱਖਣਾ ਪੰਜਾਬ 'ਚ ਤਾਂ ਕਿ ਅਗਲੀਆਂ ਇਲੈਕਸ਼ਨਾਂ ਵੇਲੇ ਤੱਕ ਉਹਨਾਂ ਨੂੰ ਕੋਈ ਨਾ ਕੋਈ ਧਰਮਯੁੱਧ ਮੋਰਚੇ ਵਰਗੀ ਚੀਜ਼ ਚਲਾਉਣ ਨੂੰ ਮਿਲ ਜਾਵੇ ਤੇ ਉਹ ਇਲੈਕਸ਼ਨਾਂ ਦਾ ਇੱਕ ਬੜਾ ਜ਼ਬਰਦਸਤ ਮੁੱਦਾ ਬਣਾ ਕੇ ਉਹਨਾਂ ਨੇ ਚਟਾਲਿਆਂ ਨੂੰ ਮੂਹਰੇ ਕਰਤਾ ਹੈਗਾ ਜੀ। ਚਟਾਲੇ ਤੇ ਬਾਦਲ ਕੋਈ ਸਭ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਭਰਾ ਭਰਾ ਨੇ, ਦੋਨੇ ਆਪਸ 'ਚ ਬਹੁਤ ਕਲੋਜ਼ ਨੇ। ਇਹ ਇੱਕ ਇਹਨੂੰ ਕਿਵੇਂ ਸੁਲਝਿਆ ਜਾ ਸਕਦਾ ਹੈਗਾ? ਇਹ ਆਪਣਾ ਲੋਕਾਂ ਨੂੰ ਨਾਲ ਲੈ ਕੇ, ਪੰਜਾਬ ਦੇ ਲੋਕਾਂ ਨੂੰ ਨਹੀਂ ਹਰਿਆਣੇ ਦੇ ਵੀ ਨਾਲ ਲੈ ਕੇ ਉਹਨਾਂ ਨੂੰ ਐਜੂਕੇਟ ਇਸ ਤਰ੍ਹਾਂ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਜਿਹੜੀ ਹੈਗੀ ਹੈ ਮਿਲੀ ਭੁਗਤ ਐਕਸਪੋਜ਼ ਕੀਤੀ ਜਾਵੇ ਕਿ ਕਿਵੇਂ ਖੂਨ ਖਰਾਬਾ ਕਰਕੇ ਅਤੇ ਆਪਾਂ ਨੂੰ ਆਪਸ 'ਚ ਦੁਸ਼ਮਣ ਬਣਾ ਰਹੇ ਹੈ। ਪਬਲਿਕ ਨੂੰ ਨਾਲ ਲੈਣਾ ਦੋਨਾਂ ਪਾਸਿਆਂ ਦੀ, ਹਰਿਆਣਾ ਅਤੇ ਪੰਜਾਬ, ਬਹੁਤ ਜ਼ਰੂਰੀ ਹੈਗਾ ਤਾਂ ਕਿ ਇਹਨਾਂ ਦਾ ਖੇਡ ਤਾਂ ਹੀ ਆਪਾਂ ਜਿਹੜਾ ਹੈਗਾ ਉਹ ਡਿਸਕਸ ਕਰ ਸਕਦੇ ਹੈਗੇ। ਯਾਦਵਿੰਦਰ ਜੀ, ਮਸਲਾ INLD ਦੀ ਐਜੂਟੇਸ਼ਨ ਦਾ ਨਹੀਂ, ਉਹ ਤਾਂ ਕੱਲ੍ਹ ਖਤਮ ਹੋ ਗਈ ਆ। ਵੱਡਾ ਸੰਕਟ ਜਿਹੜਾ ਵਾ ਉਹ ਇਹ ਹੈ ਕਿ ਹੁਣ ਸੁਪਰੀਮ ਕੋਰਟ ਜਿਹੜਾ ਫੈਸਲਾ ਵਾ ਉਹ ਆਪਣੇ ਖਿਲਾਫ ਚਲਾ ਗਿਆ।
ਆਪਾਂ ਨੂੰ ਫਾਈਟ ਕਰਨਾ ਚਾਹੀਦਾ ਜੀ ਫੈਸਲੇ ਦੀ ਦੈਟ ਇਜ਼ ਉਹ ਆਪਾਂ ਮਸਲਾ ਜਿ ਵਿਚਾਰ ਰਹੇ ਆ ਕਿ ਇਹਦੇ ਤੇ ਕੀ ਸਟੈਂਡ ਲੈਣ ਦੀ ਲੋੜ ਆ ਦੇਖੋ ਹਾ ਜਿਹੜੀ ਗੱਲ ਹੈ ਇਹ ਤਾਂ ਹੁਣ ਕਲੀਅਰ ਹੀ ਆ ਕਿ ਵੇਖੋ ਅਕਾਲੀ ਦਲ INLD ਚੁਟਾਲਾ ਪਰਿਵਾਰ ਬਾਦਲ ਪਰਿਵਾਰ ਇਹ ਇੱਕਜੁੱਟ ਹੋਏ ਆ ਇਕੱਠੇ ਆ ਇਹਦੇ 'ਚ ਕੋਈ ਸ਼ੱਕ ਨਹੀਂ ਇਹ ਵੀ ਕੋਈ ਪ੍ਰੋਬਲਮ ਇਹ ਵੀ ਬੜਾ ਕਲੀਅਰ ਆ ਕਿ ਇਹਨਾਂ ਪਾਰਟੀਆਂ ਨੇ ਹੀ ਕਾਂਗਰਸ ਅਤੇ ਅਕਾਲੀ ਦਲ ਇਹਨਾਂ ਪਾਰਟੀਆਂ ਨੇ ਮਸਲਾ ਖੜਾ ਕੀਤਾ ਵਾ ਪਰ ਇਸ ਵੇਲੇ ਜਿੱਥੇ ਮਸਲਾ ਖੜਾ ਵਾ ਸੁਪਰੀਮ ਕੋਰਟ ਦੇ ਵਿੱਚ ਆਪਣੇ ਖਿਲਾਫ਼ ਫੈਸਲਾ ਜਿਹੜਾ ਵਾ ਖਿਲਾਫ਼ ਚਲਾ ਗਿਆ ਵਾ ਔਰ ਸੁਪਰੀਮ ਕੋਰਟ ਨੇ ਕਿਹਾ ਵਾ ਸੁਪਰੀਮ ਕੋਰਟ ਦੀ ਬੁੱਧਵਾਰ ਦੀ ਅਨਾਊਂਸਮੈਂਟ ਆ ਪਾਣੀ ਹੈ ਜਾਂ ਨਹੀਂ ਪਾਣੀ ਕਿੱਥੋਂ ਆਉਣਾ ਵਾ ਕਿੰਨਾ ਪਾਣੀ ਆਉਣਾ ਵਾ ਇਹ ਬਾਅਦ ਦੀ ਗੱਲ ਹੈ ਜੇ ਨਹੀਂ ਪਾਣੀ ਹੈਗਾ ਬਾਰਿਸ਼ਾਂ ਦਾ ਪਾਣੀ ਵੀ ਇਹਦੇ 'ਚ ਜਾ ਸਕਦਾ ਵਾ ਨਹਿਰ ਬਣਨੀ ਚਾਹੀਦੀ ਹੈ ਕੰਪਲੀਟਲੀ ਡਿਸਐਗਰੀ ਕਰਦੇ ਹਾਂ ਕਿ ਜਦੋਂ ਪਾਣੀ ਨਹੀਂ ਹੈਗਾ ਤਾਂ ਨਹਿਰ ਦਾ ਕੀ ਮਤਲਬ ਹੋਇਆ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ ਲੇਕਿਨ ਜਦੋਂ ਵੀ ਕੋਈ ਫੈਸਲਾ ਹੁੰਦਾ ਹੈ ਜਦੋਂ ਕੋਈ ਇਸ਼ੂ ਆਉਂਦਾ ਕੋਰਟ ਦੇ ਵਿੱਚ ਉਹ ਇੱਕ ਲੀਗਲ ਇਸ਼ੂ ਆਉਂਦਾ ਹੈ ਉਹਦੇ ਹਮੇਸ਼ਾ ਹੀ ਦੋ ਪੱਖ ਹੁੰਦੇ ਨੇ ਅਤੇ ਉਹ ਕਿਹੜੇ ਪੱਖ ਨੂੰ ਅਸੀਂ ਜ਼ਿਆਦਾ ਪ੍ਰੂਵ ਕਰ ਸਕਦੇ ਮੈਂ ਯਾਦਵਿੰਦਰ ਜੀ ਥੋੜ੍ਹੀ ਦੇਰ ਨੂੰ ਸ਼ੋਅ ਤੋਂ ਬਾਅਦ ਹੋਰ ਡੇਢ ਦੋ ਘੰਟਿਆਂ ਨੂੰ ਮੈਂ ਇਸ ਘੰਟੇ ਤੱਕ ਇਸ ਮਸਲੇ 'ਤੇ ਮੈਂ ਲਾਈਵ ਜਾ ਰਿਹਾ ਵਾਂ ਮੈਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਹਦੇ 'ਤੇ ਲੀਗਲੀ ਅਸੀਂ ਕਿਵੇਂ ਫਾਈਟ ਕਰ ਸਕਦੇ ਹਾਂ ਪਰ ਖੈਰ ਮੈਂ ਹਾਲੀ ਤੁਹਾਡੇ ਸੁਝਾਅ ਆ ਗਏ ਆ ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਸਰ ਅਜੀਤ ਬੋਲ ਰਹੇ ਹਾਂਜੀ ਅਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ ਹਾਂਜੀ ਸਰ ਵੈਰੀ ਦੇ ਬਾਰੇ ਮੈਂ ਆਪਣੇ ਵੱਲੋਂ ਕੁਝ ਸੁਝਾਅ ਦੇਣੇ ਚਾਹੂੰਗਾ ਜੀ ਤੇ ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਨੂੰ ਸੁਪਰੀਮ ਕੋਰਟ ਤੇ ਭਾਰਤ ਸਰਕਾਰ ਤੋਂ ਕੋਈ ਹੁਣ ਉਮੀਦ ਨਹੀਂ ਰੱਖਣੀ ਚਾਹੀਦੀ ਸੁਪਰੀਮ ਕੋਰਟ ਤੋਂ ਤੇ ਭਾਰਤ ਸਰਕਾਰ ਤੋਂ ਕੋਈ ਉਮੀਦ ਨਹੀਂ ਰੱਖਣੀ ਚਾਹੀਦੀ ਓਕੇ ਨਹੀਂ ਤੇ ਇਸ ਕੇਸ ਨੂੰ ਇੰਟਰਨੈਸ਼ਨਲ ਅਦਾਲਤ 'ਚ ਲੈ ਕੇ ਜਾਣਾ ਚਾਹੀਦਾ ਉੱਥੇ ਵਾਟਰ ਓਪੀਨੀਅਨ ਲਾ ਹੈ ਜਿਹੜਾ ਉਹਦੇ ਅਨੁਸਾਰ ਇਹਦਾ ਫੈਸਲਾ ਹੋਣਾ ਚਾਹੀਦਾ ਠੀਕ ਹੈ ਜੀ ਓਕੇ ਤੇ ਦੂਜਾ ਰਸਤਾ ਹੈਗਾ ਇਹਦਾ ਤੇ ਇੱਕ ਬਹੁਤ ਵੱਡਾ ਅੰਦੋਲਨ ਦਾ ਠੀਕ ਹੈ ਜੀ ਜਿਸ ਤਰ੍ਹਾਂ ਆਪਣਾ ਅੰਨਾ ਹਜ਼ਾਰੇ ਜੀ ਨੇ ਅੰਦੋਲਨ ਕੀਤਾ ਸੀ ਅਗੇਂਸਟ ਕਰਪਸ਼ਨ ਤੇ ਉਸ ਲੈਵਲ ਦਾ ਇੱਕ ਅੰਦੋਲਨ ਪੰਜਾਬੀਆਂ ਨੂੰ ਕਰਨਾ ਪੈਣਾ ਠੀਕ ਹੈ ਜੀ ਠੀਕ ਹੈ ਤੇ ਜਿਹਦੇ ਵਿੱਚ ਹੋ ਸਕਦਾ ਵੀ ਆਪਣਾ ਜੇਲ੍ਹ ਭਰੋ ਅੰਦੋਲਨ ਹੋ ਸਕਦਾ ਤੇ ਲੱਖਾਂ ਲੋਕ ਆਪਣੇ ਜੇਲ੍ਹਾਂ ਭਰਨਗੇ ਹੁਣ ਸਾਰਿਆਂ ਨੂੰ ਤਾਂ ਸਜ਼ਾ ਦੇ ਨਹੀਂ ਸਕਦੇ ਉਹ ਠੀਕ ਹੈ ਜੀ ਤੇ ਇਹਦੇ ਵਿੱਚ ਦਿੱਲੀ ਦੀ ਸਰਕਾਰ ਨੂੰ ਵੀ ਆਪਣਾ ਸਾਥ ਦੇਣਾ ਚਾਹੀਦਾ ਕੇਜਰੀਵਾਲ ਸਰਕਾਰ ਨੂੰ ਕਿਉਂਕਿ ਉਹਨਾਂ ਨੇ ਕਿਹਾ ਵੀ ਉਹ ਪੰਜਾਬ ਦੇ ਨਾਲ ਹੈ ਠੀਕ ਹੈ ਸੋ ਇਹ ਬੇਸਿਕਲੀ ਸੁਪਰੀਮ ਕੋਰਟ ਦਾ ਫੈਸਲਾ ਤੁਹਾਡਾ ਖਿਆਲ ਹੈ ਕਿ ਸੁਪਰੀਮ ਕੋਰਟ ਦਾ ਫੈਸਲਾ ਔਰ ਕੇਂਦਰ ਨੂੰ ਸਾਨੂੰ ਡਿਫਾਈ ਕਰਨਾ ਚਾਹੀਦਾ ਵਾ ਹਾਂਜੀ ਹਾਂਜੀ ਮਿਹਰਬਾਨੀ ਮਿਹਰਬਾਨੀ ਅਜੀਤ ਸਿੰਘ ਜੀ ਦੇਖਦੇ ਹਾਂ ਸਾਡੇ ਤੀਸਰੇ ਕਾਲਰ ਕੀ ਸੁਝਾਅ ਦੇਣਾ ਚਾਹੁੰਦੇ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਕੌਣ ਬੋਲ ਰਹੇ ਅਮਰਿੰਦਰ ਸਿੰਘ ਹੁਣ ਕੌਣ ਬੋਲ ਰਹੇ ਕੁਲਵਿੰਦਰ ਬੋਲਾ ਟੋਰਾਂਟੋ ਤੋਂ ਕੁਲਵਿੰਦਰ ਟੋਰਾਂਟੋ ਤੋਂ ਹਾਂਜੀ ਕੁਲਵਿੰਦਰ ਸੁਖਵਿੰਦਰ ਸਰ ਹਾਂਜੀ ਸੁਖਵਿੰਦਰ ਹਾਂਜੀ ਪਰ ਇਹ ਵੀ ਮੈਂ ਦੱਸਣਾ ਚਾਹੁੰਦਾ ਇਹ ਵੀ ਅੱਜ ਆਪਣੇ ਅਮਰਿੰਦਰ ਸਿੰਘ ਹੁਣਾਂ ਦਾ ਬਿਆਨ ਆਇਆ ਹਾਂਜੀ ਮੈਂ ਦੇਖਿਆ ਸੁਬਰਮਨੀ ਸਵਾਮੀ ਨੇ ਵੀ ਇਹ ਕਿਹਾ ਵੀ ਪੰਜਾਬ ਕੋਲ ਹੈ ਨੀ ਪਾਣੀ ਜੀ ਹਨਾ ਜੀ ਪਰ ਇਹ ਵੀ ਜਦੋਂ ਆਏ ਲੜੀ ਜਾਂਦੇ ਇੱਕ ਦੂਜੇ ਨਾਲ ਫੈਸਲਾ ਨਹੀਂ ਆਉਣਾ ਇਹ ਠੀਕ ਹੈ ਕਿ ਮੇਰੇ ਖਿਆਲ ਸਾਰੀਆਂ ਸਿਆਸੀ ਪਾਰਟੀਆਂ ਨੂੰ ਰਾਜਸੀ ਪਾਰਟੀਆਂ ਨੂੰ ਇੱਕਜੁੱਟ ਹੋ ਕੇ ਇਹ ਜਿਹੜੀ ਮੁਸ਼ਕਲ ਹੈ ਇਹਦਾ ਸਾਹਮਣਾ ਕਰਨਾ ਚਾਹੀਦਾ ਵਾ ਪਾਣੀ ਹੈ ਨਹੀਂ ਪਰ ਫਿਰ ਵੀ ਲਗਾਤਾਰ ਫੈਸਲੇ ਆਪਣੇ ਖਿਲਾਫ ਜਾ ਰਹੇ ਆ ਔਰ ਇਹ ਇੱਕ ਬਹੁਤ ਗੰਭੀਰ ਇਸ਼ੂ ਆ ਮਨ ਬਹੁਤ ਜ਼ਿਆਦਾ ਮਨਭਾਗੀ ਗੱਲ ਹੈ ਜੀ ਇਹ ਚੰਦੂ ਮਾਜਰਾ ਸਾਹਿਬ ਨੇ ਕਿਹਾ ਵੀ ਟ੍ਰਿਬਿਊਨਲ ਬਣਾ ਦਿਓ ਕੀ ਕਿਹਾ ਉਹਨਾਂ ਨੇ ਸੁਖਵਿੰਦਰ ਜੀ ਮੇਰਾ ਖਿਆਲ ਆ ਪ੍ਰੇਮ ਸਿੰਘ ਚੰਦੂ ਮਾਜਰਾ ਇਸ ਇਸ਼ੂ ਨੂੰ ਸਮਝਦੇ ਨਹੀਂ ਗਏ ਇਸ ਇਸ਼ੂ ਤੇ ਟ੍ਰਿਬਿਊਨਲ ਜਿਹੜਾ ਪੰਜਾਬ ਸਰਕਾਰ ਮੰਨਦੀ ਰਹੀ ਆ ਇਨਫੈਕਟ ਇਹੋ ਹੀ ਮੰਦਭਾਗੀ ਗੱਲ ਆ ਨਹੀਂ ਨਹੀਂ ਪਲੀਜ਼ ਹੇਅਰ ਮੀ ਟ੍ਰਿਬਿਊਨਲ ਬਣਦਾ ਵਾ ਉਹਨਾਂ ਰਾਜਾਂ ਦੇ ਵਿੱਚ ਜਿਹੜੀਆਂ ਰਾਈਪੇਰੀਅਨ ਸਟੇਟਸ ਹੋਣ ਜਿਨ੍ਹਾਂ ਦਾ ਪਾਣੀਆਂ 'ਤੇ ਹੱਕ ਹੋਵੇ ਉਹਨਾਂ 'ਚ ਟ੍ਰਿਬਿਊਨਲ ਬਣ ਕੇ ਫੈਸਲਾ ਹੋ ਸਕਦਾ ਵਾ ਵੀ ਤੁਸੀਂ ਆਹ ਕਹਿ ਰਹੇ ਜੇ ਦੂਸਰੇ ਤੇਰੇ ਆਹ ਕਹਿ ਰਿਹਾ ਵਾ ਇਸ ਕੇਸ ਦੇ ਵਿੱਚ ਇੱਕ ਮੰਦਭਾਗੀ ਗੱਲ ਇਹ ਆ ਔਰ ਪੰਜਾਬ ਹੁਣ ਤੱਕ ਜਿਹੜਾ ਸਟੈਂਡ ਲੈਂਦਾ ਰਿਹਾ ਵਾ ਲਗਾਤਾਰ ਪੰਜਾਬ ਦੀਆਂ ਪਾਰਟੀਆਂ ਭਾਵੇਂ ਉਹ ਅਕਾਲੀ ਦਲ ਆ ਭਾਵੇਂ ਉਹ ਭਾਜਪਾ ਵਾ ਭਾਵੇਂ ਕਾਂਗਰਸ ਆ ਉਹ ਇਹ ਵਾ ਕਿ ਇਹ ਟ੍ਰਿਬਿਊਨਲ ਵਾਸਤੇ ਮੰਨਦੀਆਂ ਰਹੀਆਂ ਵਾ ਟ੍ਰਿਬਿਊਨਲ ਇਸ ਇਸ਼ੂ 'ਤੇ ਪੰਜਾਬ ਨੂੰ ਨਹੀਂ ਮੰਨਣਾ ਚਾਹੀਦਾ ਕਿਉਂਕਿ ਟ੍ਰਿਬਿਊਨਲ ਰਾਈਪੇਰੀਅਨ ਸਟੇਟਸ ਦੇ ਵਿੱਚ ਬਣਦਾ ਵਾ ਜਦੋਂ ਅਸੀਂ ਇੱਕ ਪਾਸੇ ਅਸੀਂ ਇਹ ਕਹਿ ਰਹੇ ਹਾਂ ਕਿ ਹਰਿਆਣਾ ਅਤੇ ਰਾਜਸਥਾਨ ਰਾਈਪੇਰੀਅਨ ਸਟੇਟਸ ਨਹੀਂ
ਸੋ ਇਸ ਮਸਲੇ ਦੇ ਉੱਤੇ ਟ੍ਰਿਬਿਊਨਲ ਪੰਜਾਬ ਨੂੰ ਨਹੀਂ ਮੰਨਣਾ ਚਾਹੀਦਾ ਜੇ ਟ੍ਰਿਬਿਊਨਲ ਤੁਸੀਂ ਮੰਨ ਜਾਂਦੇ ਜੇ ਤਾਂ ਟ੍ਰਿਬਿਊਨਲ ਦਾ ਫੈਸਲਾ ਤੁਹਾਨੂੰ ਮੰਨਣਾ ਪਊਗਾ ਆਪਾਂ ਆਪਾਂ ਪੰਜਾਬ ਲੈ ਨਹੀਂ ਸਕਦਾ ਜੀ ਟ੍ਰਿਬਿਊਨਲ ਆਪਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਅਗੇਨ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਕਰਨਾ ਚਾਹੀਦਾ ਤਾਂ ਕਿ ਉਹਨਾਂ ਦੇ ਕੋਲ ਆਪਾਂ ਪ੍ਰਿੰਟ ਕਰੀਏ ਅਗੇਨ ਕਰੀਏ ਫਾਈਲ ਟ੍ਰਿਬਿਊਨਲ ਮੰਨਦੇ ਜੇ ਤੁਸੀਂ ਟ੍ਰਿਬਿਊਨਲ ਦਾ ਫੈਸਲਾ ਮਿਲਣਾ ਪਊ ਤੁਹਾਨੂੰ ਟ੍ਰਿਬਿਊਨਲ ਇਸ ਮਸਲੇ ਤੇ ਇਸ ਮਸਲੇ ਤੇ ਟ੍ਰਿਬਿਊਨਲ ਸਵਾਮੀ ਉਹਨਾਂ ਦਾ ਅੱਜ ਦਾ ਬਿਆਨ ਹੈ ਸੁਬਰਾਮਣ ਸਵਾਮੀ ਨੇ ਕੋਰਟ ਦੇ ਵਿੱਚ ਇਹ ਕਿਹਾ ਵਾ ਬਈ ਜੇ ਪਾਣੀ ਨਹੀਂ ਹੋ ਸਕਦਾ ਹਨਾ ਸੁਬਰਾਮਣ ਸਵਾਮੀ ਦਾ ਅੱਜ ਬਿਆਨ ਆਇਆ ਉਹਨਾਂ ਨੇ ਕੋਰਟ ਕੀਤਾ ਆਪਣੇ ਅਮਰਿੰਦਰ ਸਿੰਘ ਹੋਰਾਂ ਨੇ ਜੀ ਮਿਹਰਬਾਨੀ ਮਿਹਰਬਾਨੀ ਸੁਖਿੰਦਰ ਜੀ ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਵਿਚਾਰ ਰੱਖਣਾ ਚਾਹੁੰਦੇ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਵਿਨੀਪੈਗ ਤੋਂ ਮਨਜੀਤ ਭੱਠਲ ਬੋਲਦਾ ਜੀ ਵਿਨੀਪੈਗ ਤੋਂ ਭੱਠਲ ਸਾਹਿਬ ਹਾਂਜੀ ਭੱਠਲ ਸਾਹਿਬ ਹਾਂਜੀ ਭਾਈ ਪਹਿਲਾਂ ਗੱਲ ਤਾਂ ਇਹ ਹੈ ਕਿ 1947 ਤੋਂ ਬਾਅਦ ਸਿੱਖਾਂ ਨੂੰ ਕਿਸੇ ਨੇ ਲੈ ਕੇ ਨਹੀਂ ਕੀਤਾ ਜੀ ਥੋੜਾ ਉੱਚੀ ਬੋਲੇ ਭਾਈ ਸਾਹਿਬ ਹਾਂਜੀ ਮੈਂ ਇਹ ਗੱਲ ਕਰ ਰਿਹਾ ਬਈ 1947 ਤੋਂ ਬਾਅਦ ਸਿੱਖਾਂ ਨੂੰ ਕਿਸੇ ਨੇ ਲੈ ਕੇ ਨਹੀਂ ਕੀਤਾ ਜੀ ਕਿਉਂਕਿ ਜੇ ਹੁਣ ਪਾਣੀ ਸਾਡੇ ਕੋਲ ਹੈ ਹੀ ਨਹੀਂ ਜੀ ਅਸੀਂ ਕਿੱਥੋਂ ਦੇ ਦਾਂਗੇ ਠੀਕ ਹੈ ਜੀ ਠੀਕ ਆ ਤੇ ਬਾਕੀ ਜਿਹੜੀ ਹੁਣ ਕਾਂਗਰਸ ਤੇ ਅਕਾਲੀ ਦਲ ਆ ਜਿਹੜਾ ਚਟਾਲਾ ਜੋ ਵੀ ਪਰਿਵਾਰ ਆ ਇਹਨਾਂ 18 ਕਿੱਲੇ ਪੈਲੀ ਦੇ ਚਟਾਲਾ ਪਰਿਵਾਰ ਨੇ ਬਾਥਰੂਮ ਦਿੱਤੇ ਜਿੱਥੇ ਇੱਥੇ 5-star ਹੋਟਲ ਖੁੱਲਿਆ ਪਿਆ ਜੀ ਤੁਹਾਨੂੰ ਪਤਾ ਇਸ ਮਾਮਲੇ ਦੇ ਵਿੱਚ ਜੀ ਠੀਕ ਆ ਭਾਜੀ ਪਰ ਹੁਣ ਜਿਹੜੀ ਆਮ ਜਨਤਾ ਵਾ ਉਹ ਤਾਂ ਭੁਗਤਦੀ ਆ ਇਹਨਾਂ ਦੇ ਕੀਤੇ ਦੇ ਉਹ ਵਾਅਦੇ ਜੀ ਹੁਣ ਜਿਹੜੇ ਕਿਸਾਨ ਆ ਉਹ ਕਿੱਧਰੋਂ ਜਾਣਗੇ ਜੇ ਪਾਣੀ ਨਾ ਮਿਲਿਆ ਹੁਣ 700 ਫੁੱਟ ਤੇ ਤੁਹਾਨੂੰ ਪਾਣੀ ਪੀਣ ਵਾਲਾ ਮਿਲਦਾ ਜੀ ਜੇ ਗਾਹਾਂ ਹੋਰ ਤੋਂ ਸਾਨੂੰ ਕਿੱਥੇ ਜਾਓਗੇ ਤੁਸੀਂ 1100 ਫੁੱਟ ਤੇ ਜੀ ਇਹ ਜਿਹੜੇ ਤਿੰਨ ਦਲ ਆ ਜੇ ਇਹ ਨਿਕਲ ਜਾਣ ਕਾਂਗਰਸ ਤੇ ਬਾਦਲ ਤੇ ਚਟਾਲਾ ਜੋ ਵੀ ਚਟਾਲਾ ਡਟਾਲਾ ਜੋ ਵੀ ਆ ਇਹ ਨਿਕਲ ਜਾਣ ਕਿਸੇ ਪਾਸੇ ਤੇ ਮੇਰਾ ਦੋਨੇ ਆਪਣੇ ਵਿਚਾਰ ਸਾਂਝੇ ਕੀਤੇ ਜਗਦੇਵ ਨੂਰਪੁਰੀ ਸਾਡੇ ਫੇਸਬੁੱਕ ਪੇਜ ਤੇ ਸਾਡੇ ਨਾਲ ਜੁੜ ਗਏ ਨੇ ਉਹ ਕਹਿ ਰਹੇ ਨੇ ਕਿ ਪੰਜਾਬ ਦੇ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਪੈਣਾ ਵਾ ਔਰ ਸਾਰੇ ਰਾਜਸੀ ਪਾਰਟੀਆਂ ਨੂੰ ਪਾਣੀ ਦੇ ਮੁੱਦੇ ਤੇ ਆਪਣੇ ਜਿਹੜੇ ਇਸ਼ੂਜ ਆ ਉਹਨਾਂ ਨੂੰ ਆਪਾਂ ਨੂੰ ਸੁਲਝਾਉਣਾ ਚਾਹੀਦਾ ਹੈਗਾ ਵਾ ਇਹ ਇੱਕ ਫੀਲਿੰਗ ਆ ਸਾਰਿਆਂ ਦੀ ਇਨਫੈਕਟ ਕਾਫੀ ਫੇਸਬੁੱਕ ਪੇਜ ਦੇ ਉੱਤੇ ਸਾਡੇ ਨਾਲ ਹੋਰ ਵੀ ਸੱਜਣ ਜਿਹੜੇ ਆ ਉਹ ਜੁੜ ਗਏ ਆ ਔਰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਇਹਦੇ 'ਤੇ ਵਿਊਜ਼ ਜਿਹੜੇ ਆ ਉਹ ਆ ਜਾਣਗੇ ਹਾਂ ਮੀਨਵਾਈਲ ਹਰਜਿੰਦਰ ਦੋਸਾਂਝ ਵੀ ਸਾਡੇ ਨਾਲ ਇਸ ਵੇਲੇ ਫੇਸਬੁੱਕ ਪੇਜ 'ਤੇ ਜੁੜ ਗਏ ਆ ਡਾਕਟਰ ਸੁਰਿੰਦਰਪਾਲ ਸਿੰਘ ਕਹਿ ਰਹੇ ਨੇ ਕਿ ਸਾਡੇ ਨਾਲ ਅੱਜ ਤੱਕ ਕਿਸੇ ਕੋਰਟ ਨੇ ਫੈਸਲਾ ਨਹੀਂ ਕੀਤਾ ਅਤੇ ਸੇਮ ਥਿੰਡ ਵੀ ਇਸ ਵੇਲੇ ਫੇਸਬੁੱਕ ਪੇਜ 'ਤੇ ਸਾਡੇ ਨਾਲ ਜੁੜ ਗਏ ਨੇ ਹੋਰ ਵੀ ਬਹੁਤ ਸਾਰੇ ਵਿਊਜ਼ ਜਿਹੜੇ ਆ ਗਏ ਆ ਉਹ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਮੀਨਵਾਈਲ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਗਏ ਆ ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਚੰਦੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਸ਼ੇਰਗਿੱਲ ਜੀ ਹਾਂਜੀ ਚੰਦੂ ਸਾਹਿਬ ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਇਹ ਮਸਲਾ ਵੀ 1976 ਤੋਂ ਹੀ ਲੰਕਦਾ ਆ ਰਿਹਾ ਤੇ ਦੋਨੇ ਰਵਾਇਤੀ ਪਾਰਟੀਆਂ ਨੇ ਇਹਨੂੰ ਸੰਜੀਦਗੀ ਨਾਲ ਨਿਭਾਇਆ ਤੇ ਮੇਰਾ ਖਿਆਲ ਨੀ ਇਹ ਸੰਜੀਦਗੀ ਨਾਲ ਲੈਣਗੀਆਂ ਹੁਣ ਵੀ ਕਿਉਂਕਿ ਇਹਨਾਂ ਨੇ ਤਾਂ ਸਿਰਫ ਇਸ ਨੂੰ ਇੱਕ ਪੱਤਾ ਬਣਾ ਕੇ ਰੱਖਿਆ ਹੋਇਆ ਪੰਜ ਚਾਰ ਸਾਲ ਬਾਅਦ ਬਈ ਲੈ ਆਉਂਦੇ ਤੇ ਲੋਕਾਂ ਦੀਆਂ ਭਾਵਨਾ ਨਾਲ ਖੇਡ ਕੇ ਜਾਂ ਵੋਟ ਪਾਰਟੀ ਚ ਬਦਲਣ ਦੀ ਕੋਸ਼ਿਸ਼ ਕਰਦੇ ਆ ਇਹ ਵਾਸਤਾ ਦੇ ਕੇ ਕਾਬਜ਼ ਹੁੰਦੇ ਰਹੇ ਆ ਤੇ ਪਰ ਮੈਂ ਤਾਂ ਕਹੂੰਗਾ ਵੀ ਹੁਣ ਬਾਕੀ ਜਿਵੇਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਇਹ ਲਾਗੂ ਹੋਣਾ ਹੀ ਚਾਹੀਦਾ ਤੇ ਅਸੀਂ ਵੇਟ ਵੀ ਨੀ ਕਰਨੀ ਰਹੀ ਸਰਕਾਰ ਦੀ ਵੀ ਇਹਦੇ ਚ ਹੁਣ ਰੋਲ ਵੀ ਤੁਹਾਡੇ ਵਰਗੇ ਬੰਦਿਆਂ ਨੂੰ ਨਿਭਾਉਣਾ ਪਊਗਾ ਜਿਹੜੇ ਆਪਾਂ ਜਿਹਨਾਂ ਨੇ ਚੋਣ ਲੜੀ ਆ ਆਪਾਂ ਖਾਸ ਕਰਕੇ ਮੈਂ ਕਹੂੰਗਾ ਵਧੀਆ ਬਦਲਾਅ ਦੀ ਨੀਤੀ ਰੱਖਦੇ ਆ ਇਹਨਾਂ ਨੂੰ ਪਾਣੀ ਦੇ ਮਾਹਰਾਂ ਨੂੰ ਨਾਲ ਲੈ ਕੇ ਪਾਣੀ ਦੇ ਮਾਹਰ ਜਿਹਦੇ ਚ ਵਕੀਲ ਵੀ ਜਾਂ ਹੋਰ ਵੀ ਲੋਕ ਹੋਣ ਆਪਣੇ ਚੈਲੇਂਜ ਕਰਨਾ ਚਾਹੀਦਾ ਇਸ ਕੋਰਟ ਦੇ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕਰਾਉਣੀ ਚਾਹੀਦੀ ਆ ਤੇ ਰਿਪੇਰੀਅਨ ਲਾ ਦੇ ਤੌਰ ਤੇ ਜੋ ਇੰਟਰਨੈਸ਼ਨਲ ਲਾ ਜਿਵੇਂ ਵੀ ਬਣਦਾ ਜਿਹੜਾ ਵੀ ਲਾ ਜਿਹਦਾ ਵੀ ਹੱਕ ਹੈ ਉਹਨੂੰ ਮਿਲਣ ਤੇ ਮਕਾ ਇਹ ਫੈਸਲਾ ਕਰਵਾਉਣਾ ਚਾਹੀਦਾ ਤਾਂ ਕਿ ਲੋਕਾਂ ਦਾ ਗਾਂਹ ਘਾਣ ਨਾ ਹੋ ਸਕੇ ਤੇ ਲੋਕ ਇਸੇ ਤਰ੍ਹਾਂ ਹੀ ਆਪਣਾ ਆਪਸ ਵਿੱਚ ਖੜੱਤਣ ਆਉਂਦੀ ਰਹੇ ਜਿਵੇਂ ਹੁਣ ਅੱਜ ਆਈ ਹੋਈ ਹੈ
नहीं तो यदा मतलब भी जिस तरह ना होया एक नत्तर द्वारा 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 आँदी रहेगी लोगों भी नुकसान होना है खास करके जो दिल्ली में जाते लोग है ट्रैवल करते हैं जित काम काज करते हैं उन्होंने परेशानी वाली एक गल खड़ी हुई है तो मैं तो कहूँगा जरूर संजीदगी हूँ दे अपने जो जो भी सूझवान लोग है पंजाब के लोगों की राय लैनी चाहिए है इन्हों भी नाल लैन की कोशिश करनी चाहिए है संधु साहब पर मैनू लगता नहीं ये थोड़ा साथ देंगे क्योंकि इन्होंने सार्थकता हजे नहीं दिखाई संधु साहब मैं तो बस इन्ना ही कहूँगा मेहरबानी मेहरबानी श्री गिल जी मीनवाइल मनी गोयल साढ़े ना फेसबुक पेज से जुड़े ने वो कह रहे हैं कि सतलुज यमुना लिंक नहर बारे सर्वोच्च अदालत की दखल अंदाजी बेलोड़ी पक्षपाती अन्यायपूर्ण गैर संविधानिक है ये पंजाब के संविधानिक कुदरती हकों पर छापा है राष्ट्रपति वालों अदालत तो पंजाब के पाणियों बारे किए समझौते रद्द करन बारे पंजाब विधानसभा वालों पास किया हुआ जिहड़ा फैसला सीगा वो उन्हां दा ख्याल है कि इस बारे फैसला लैण का हक केवल राष्ट्रपति कोल है पर अदालत ने संविधानिक सीमा की उलंघना करके नहर बनाने का हुक्म चाड़ दिता है सो उन्होंने काफ़ी लंबा सारा कमेंट है मैं सारा कमेंट तो नहीं तुम पढ़ के सुनाऊंगा पर उन्होंने एपरेंटली इस मसले पर काफ़ी विचार उठांदरा किया वा काफ़ी उन्होंने जी थॉट जी ये गई लगती है और उन्होंने कई चीज़ों का सुझाव भी दिता वा मीनवाइल सुखवीर धालीवाल वी और मान सिंह और गुरचरण सिंह ये साढ़े सारे फेसबुक के उपर साढ़े नाल इस वेले जुड़ गए रजिंदर संधु माड़ी मेघा तो कह रहे हैं कि पंजाबियों वास्ते कोई आस है कि आप जो सत्ता दे विच आऊगी उहदे ते उस वेले मसला सही तरीके नाल सुलझाया जा सकता वा देखते हैं साढ़े अगले कॉलर की कहना चाहते हैलो हाँ जी संधु साहब जी की हाल चाल है मेहरबानी जी कौन बोल रहे जगतार राउ टोरंटो तो हाँ जी जगतार जी बिल्कुल ठीक है जी तुम सुनाओ बस ठीक है आप आगे बैक थकेवा लै गया हूँ तो दो तीन अपने ज्यादा टाइम ही हो गया हाँ जी, हाँ जी, दो वीक इंतजार अपन बिल्कुल बिल्कुल इंतजार है जी हूँ 11 मार्च का हाँ जी 11 मार्च में इंतजार है बाकी जरा पानिया का मसला है हम ये कदों तो सुनते आ रहे हैं पहला पंजाब का पानी कितने से अज कि जा रहा है ये थले जाने पेल कारण का हल किया जाए जिमें जिमें झोने की पैदावार वादा है जी तो बाकी दूजिया फसलों बारे ध्यान दिता जाए उन्हों का रेट इन्ना हो चाहे जिम्मे डीजल महंगा हों जिम्मे अपने रेह महंगे होंगे जाते हैं उन्होंने कंट्रोल हो किसान का खर्चा उन्ना हो हिसाब न आमदन हो पानी का मसला इन्ना हम पानी का मसला हल नहीं बाकी चीजा से भी कंट्रोल किया जाए जेडे लीडर है आपदे वाली सोचते हैं उन्हें कदे भी अज तक किसी लीडर ने किसी किसान वर्ग का ख्याल नहीं सोचा हो जेकर सोचा हो तो किसी का वेरवा थोड़े को जरूर साझा करना मेहरबानी मेहरबानी जगतार जी मीनवाइल बरकार खिंडा ज सुरिंदर जरिया गरेवाल अवतार झंडे अते प्रीत कुमन ये भी फेसबुक से साढ़े नाल इस वे जुड़ गए ओम प्रकाश बागा भुपिंदर मांगट जसप्रीत सिंह साधु सैम सिंह संधु सुखविंदर तखड़ ते सुखराज सिंह हुंदल ते रघबीर संधु होर भी बहुत सारे सज्जन जुड़ रहे हैं मैं सारे दे नाल नाल ना तुहानूं सांझे करदा रहूँगा पर आपां उन्ने देर तक अगले व्यूअर दा व्यू पॉइंट जिहड़ा वा सुणीए हैलो हैलो संधु साहब जी सत श्री अकाल जी सत श्री अकाल हांजी मैं गुरदीप बोल रहा जी टोरंटो तों गुरदीप हां जी हां जी गुरदीप जी मेरा तुहानूं विचार इह सीगा जी वी जदों इह समझौता होइआ एस वाई एल दा ਇਹਦੇ ਨਾਲ ਚੰਡੀਗੜ੍ਹ ਆਪਾਂ ਨੂੰ ਦੇਣਾ ਸੀਗਾ ਪੰਜਾਬੀ ਬੋਲਦੇ ਇਲਾਕੇ ਦੇਣੇ ਸੀ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਨਾਲ ਸਮਝੌਤਾ ਹੋਇਆ ਉਹਨਾਂ ਦੀ ਤਾਂ ਕੋਈ ਗੱਲ ਹੀ ਨਹੀਂ ਕਰਦੇ ਜੀ ਇਹ ਐਸਵਾਈਐਲ ਦਾ ਰੌਲਾ ਪਾਇਆ ਹੋਇਆ ਹਨਾ ਜੀ ਮੈਨੂੰ ਸਮਝ ਨਹੀਂ ਲੱਗ ਰਹੀ ਕਿ ਇਹ ਕੀ ਹੋ ਰਿਹਾ ਜੀ ਬਿਲਕੁਲ ਸਹੀ ਕਿਹਾ ਜੀ ਜਦੋਂ ਇਹਨਾਂ ਨੇ ਸੁਪਰੀਮ ਕੋਰਟ ਵਿੱਚ ਕੇਸ ਦਰਜ ਕਰਾਇਆ ਆਪਣੇ ਪੰਜਾਬ ਗਵਰਨਮੈਂਟ ਵੱਲੋਂ ਇਹਨਾਂ ਨੇ ਕੋਈ ਚੰਡੀਗੜ੍ਹ ਦੀ ਜਾਂ ਪੰਜਾਬੀ ਬੋਲਦੇ ਇਲਾਕਿਆਂ ਦੀ ਕੋਈ ਗੱਲ ਨਾਲ ਕੀਤੀ ਨਹੀਂ ਜੀ ਥੈਂਕ ਯੂ ਜੀ ਦੱਸਿਓ ਤੁਸੀਂ बिल्कुल सही किया जी बिल्कुल सही किया इनफैक्ट कई मसले सिगे पंजाब अकॉर्ड जिहड़ा राजीव लौंगोवाल अकॉर्ड सिगा जिहड़ा 1985 साइन होया सी पर बाकी मसले जिहड़े नज़रअंदाज किए गए सिर्फ इहो ही मसला जिहड़ा वा जो पंजाब दे खिलाफ लगातार जा रहा वा उहो ही मसला चुकिया गया वा ये भाई साहब दा कहना वा मीनवाइल हैरी सिंह कह रहे ने कि पंजाब च घरां विच वी वरतन लई पानी नहीं लभेगा क्योंकि कोई भी सियासतदान अते सियासी पार्टी इस वास्ते सुहिरद नहीं है हैरी सिंह ये तुसीं नहीं कह सकते असीं इहदे बारे बिल्कुल कमिटेड हाँ और आम आदमी पार्टी सरकार आउण ते तुहानूं पता लगेगा कि असीं किन्ने के इस मसले ते वचनबद्ध हाँ और असीं इहदे ते किन्ने के सिंसेयर हाँ पर इस वेले आपां इहो ही कह सकते हैं कि असीं आह करांगे जां उह करांगे पर वाकई पता उदों लगेगा जदों आम आदमी पार्टी की सरकार
जिम्मेवारी संभालूगी। देखते हैं साढ़े अगले कॉलर की विचार रखना चाहते। हैलो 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 हाँ जी भाई साहब सत श्रीकाल जी कौन बोल रहे हैं करी जानी है हुंदी आईयां जिदा 84 एक मुर्गा जी है ना जो इलेक्शन आंदी है हलाल कर लैंदी दुनिया जी इस तरह ही एस वाई एल दा मुद्दा सर जी प्रॉब्लम ये है भी मैं एक किसी ਤੁਹਾਡੇ ਵਰਗੇ ਚੰਗੇ ਇਨਸਾਨ ਦੀ ਬੁੱਕ ਪੜ੍ਹੀ ਸੀ ਤੇ ਉਹਦੇ ਵਿੱਚ ਲਿਖਿਆ ਸੀ ਵੀ ਜ਼ਿੰਦਗੀ ਜੀਣ ਦੇ ਦੋ ਤਰੀਕੇ ਹੁੰਦੇ ਆ ਜੀ ਓਕੇ ਜਾਂ ਤਾਂ ਜਿੱਦਾਂ ਜ਼ਿੰਦਗੀ ਚੱਲੀ ਜਾਂਦੀ ਹੈ ਉਦਾਂ ਚੱਲੀ ਜਾਓ ਤੇ ਜਾਂ ਆਪਣੇ ਰਾਹ ਬਣਾ ਲਓ ਐਸ ਵਾਈ ਐਸ ਐਕਟ ਤੇ ਅਗਰ ਗਵਰਨਮੈਂਟ ਕੁਝ ਨਹੀਂ ਨਾ ਕਰਦੀ ਤੇ ਲੋਕਾਂ ਨੂੰ ਇਕੱਠੇ ਹੋ ਕੇ ਕਰਨਾ ਚਾਹੀਦਾ ਲੋਕ ਅਸੀਂ ਹੁਣ ਫੇਸਬੁੱਕ ਤੇ ਇਹ ਕਰੀ ਜਾਣ ਡਿਆ ਬਾਦਲਾਂ ਨੂੰ ਮੈਂ ਬਾਦਲਾਂ ਨੂੰ ਗਾਲਾਂ ਕੱਢੀ ਜਾਵਾਂਗਾ ਜਾਂ ਕਿਸੇ ਨੂੰ ਕੱਢੀ ਜਾਵਾਂਗਾ ਵੀ ਉਹਨਾਂ ਇੱਦਾਂ ਕੀਤਾ ਇਹਨਾਂ ਨੇ ਤਾਂ ਸਾਰਾ ਇੱਦਾਂ ਹੀ ਕਰਨਾ ਸਿਆਸੀ ਪਾਰਟੀਆਂ ਨੇ ਅਜੇ ਤੱਕ ਇੱਦਾਂ ਹੀ ਕੀਤਾ ਤੇ ਇੱਦਾਂ ਹੀ ਕਰਨਾ ਆਲ ਓਵਰ ਦਾ ਵਰਲਡ ਹੀ ਕਹਿ ਲਓ ਤੁਸੀਂ ਲੋਕ ਕੀ ਕਰ ਰਹੇ ਆ ਲੋਕ ਬਸ ਕ੍ਰਿਟੀਸਾਈਜ਼ ਕਰਕੇ ਅੱਜ ਦੀ ਅਖਬਾਰ ਤੇ ਕੱਲ੍ਹ ਦੀ ਰੱਦੀ ਵਾਲਾ ਕੰਮ ਕਰ ਰਹੇ ਆ ਜੀ ਜੀ ਹਰ ਚੀਜ਼ ਸਰਕਾਰ ਦੇ ਡਿਪੈਂਡੈਂਟ ਸੁੱਟਣ ਨਾਲੋਂ ਤੁਸੀਂ ਆਪਦੇ ਵੀ ਸਾਡੇ ਫਰਜ਼ ਆ ਸਾਡਾ ਕੀ ਫਰਜ਼ ਆ ਜੀ सुखविंदर तखड़ उन्होंने फेसबुक ते लिखिया वापी मार्च 11 तो बाद भी तुसी ये शो च जरूर आउंदे रहो ਤਾਂ ਕਿ ਅਸੀਂ ਇੱਕ ਕੰਸਟਰਕਟਿਵ ਆਰਗੂਮੈਂਟ ਇਸ ਸ਼ੋਅ ਦੇ ਵਿੱਚ ਵਿਚਾਰ ਵਟਾਂਦਰਾ ਕਰ ਸਕੀਏ। ਸੁਖਵਿੰਦਰ ਟੱਖਰ ਜੀ ਪੂਰੀ ਕੋਸ਼ਿਸ਼ ਜ਼ਰੂਰ ਕਰਾਂਗੇ, ਦੇਖਦੇ ਹਾਂ ਵੀ ਉਸ ਤੋਂ ਬਾਅਦ ਜ਼ਿੰਮੇਵਾਰੀ ਕੀ ਮਿਲਦੀ ਹੈ ਉਹਦੇ ਹਿਸਾਬ ਦੇ ਨਾਲ, ਪਰ ਮੇਰੀ ਕੋਸ਼ਿਸ਼ ਜ਼ਰੂਰ ਹੋਊਗੀ ਕਿ ਇਹ ਸ਼ੋਅ ਜਿਹੜਾ ਵਾ ਇਸੇ ਤਰ੍ਹਾਂ ਹੀ ਚੱਲਦਾ ਰਹੇ। ਮੀਨਵਾਈਲ ਸੁਰਿੰਦਰ ਸਿੰਘ, ਫੁਲਵਿੰਦਰ ਸਿੰਘ ਪਬਲਾ ਔਰ ਸੰਦੀਪ ਸੇਖੋਂ, ਸ਼ੇਰਗਿੱਲ, ਹਰਵਿੰਦਰ ਗਿੱਲ ਔਰ ਸੁਖ ਨਰਵਾਲ ਬੱਬੂ, ਇਹ ਵੀ ਇਸ ਵੇਲੇ ਸਾਡੇ ਨਾਲ ਫੇਸਬੁੱਕ 'ਤੇ ਜੁੜੇ ਨੇ, ਔਰ ਵਰਿੰਦਰ ਮੀਨਾ ਗਿੱਲ ਉਹ ਵੀ ਇਸ ਵੇਲੇ ਸਾਡੇ ਨਾਲ ਫੇਸਬੁੱਕ 'ਤੇ ਨੇ, ਔਰ ਨਾਲ ਹੀ ਇਸਨੇ ਪਰਮਵੀਰ ਸਿੰਘ ਚੱਠਾ। ਇੱਕ ਹੋਰ ਕਾਲ ਲੈ ਕੇ ਫਿਰ ਅਸੀਂ ਛੋਟੀ ਜੀ ਬ੍ਰੇਕ ਲਵਾਂਗੇ। ਹੈਲੋ ਹੈਲੋ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਜੀ, ਸਾਰੇ ਵੇਖਣ ਵਾਲੇ ਪ੍ਰੇਮੀਆਂ ਨੂੰ ਜੀ। ਹਾਂਜੀ ਹਾਂਜੀ, ਪ੍ਰਗਟ ਬਲ ਜੀ। ਉਹ ਮਹਾਰਾਜ ਯੂਨੀਅਨ ਇਸ ਸਟਰੈਂਥ ਹੁੰਦੀ ਆ, ਮਿਹਰਬਾਨੀ ਕਰਕੇ 40 ਦੇ ਕਰੀਬ ਕਿਸਾਨ ਯੂਨੀਅਨ ਆ, ਰਾਜਨੀਤਿਕ ਪਾਰਟੀਆਂ ਦਾ ਅੰਤ ਕੋਈ ਨਹੀਂ, ਜਿੰਨਾ ਚਿਰ ਸਾਰੇ ਜਣੇ ਇਕੱਠੇ ਨਹੀਂ ਹੁੰਦੇ ਲੀਡਰਾਂ ਤੋਂ ਕੋਈ ਨਿਆਂ ਨਹੀਂ, ਸੈਂਟਰ ਸਰਕਾਰ ਜਿਹੜੀ ਮੌਜੂਦਾ ਉਹ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ, ਜੇ ਇਹ ਇਕੱਠੇ ਨਹੀਂ ਹੁੰਦੇ ਸਾਰੇ ਪੰਜਾਬ ਦੇ ਲੋਕ ਤੇ ਕੋਈ ਆਸ ਨਹੀਂ, ਇਹ ਜੋਸ਼ ਤੇ ਪੈਦਾ ਕਰ ਸਕਦੇ ਆ ਜੀ, ਹੋਸ਼ ਨਾਲ ਗੱਲ ਨਹੀਂ ਕਰਦੇ। ਨਵਕਿਰਨ ਸਿੰਘ ਤੁਹਾਡੇ ਆਪ ਵਾਲੇ ਆ ਗਏ ਹੁਣ ਮੈਂਬਰ ਬਣ ਗਏ ਆ ਜੀ, ਉਹਨਾਂ ਦੀ ਮੈਂ ਇੱਕ ਗੱਲ ਬੜੇ ਧਿਆਨ ਨਾਲ ਇੰਟਰਵਿਊ ਸੁਣੀ ਸੀ, ਉਹ ਆਉਂਦੇ ਆ ਵੀ ਇਹ ਮਰਨ ਬਰਾਉਣ ਤੇ ਤਿਆਰ ਹੁੰਦੇ ਆ ਤੇ ਮੁੜ ਕੇ ਝੱਟ ਭੁੱਲ ਜਾਂਦੇ ਆ ਜੀ, ਉਹ ਸਰਸੇ ਵਾਲੇ ਦਾ ਇੰਨਾ ਕੇਸ ਚੱਲਿਆ ਜਦੋਂ ਉਹਨੇ ਬਾਣਾ ਪਖੰਡੀ ਕੀਤਾ ਤੇ ਉਹ ਆਉਂਦਾ ਵੀ ਹੁਣ ਤਰੀਕ ਤੇ ਚਾਹੀਦਾ, ਬੰਦੇ ਨੀ ਆਉਂਦੇ, ਕੋਈ 50 ਬੰਦੇ ਨੀ ਇਕੱਠੇ ਹੁੰਦੇ, 5-10 ਬੰਦੇ ਜਿਹੜੇ ਉਹਨਾਂ ਨੂੰ ਮੈਂ ਦੱਸਦਾ ਵੀ ਫਲਾਣੇ ਦਿਨ ਤਰੀਕ ਆ ਉਹ ਤੇ ਤੁਸੀਂ ਆਓ ਜੀ, ਇਹੋ ਹਾਲ ਹੈ। ਜਿੰਨਾ ਚਿਰ ਸਾਰੀਆਂ ਪਾਰਟੀਆਂ ਆਪਣੇ ਰੋਟੀਆਂ ਸੇਕਣ ਤੋਂ ਲੋਕ ਇਹਨਾਂ ਨੂੰ ਘੇਰਦੇ ਨੇ ਲੀਡਰਾਂ ਨੂੰ ਵੀ ਤੁਸੀਂ ਸਾਡਾ ਕੀਤਾ ਕੀ, ਇੰਨੇ ਜਾਗਰਤ ਨਹੀਂ ਹੁੰਦੇ, ਉਹ ਕਮੇਟੀ ਬਣੇ ਕੋਈ ਸਾਰਿਆਂ ਦੀ ਇਕੱਠੀ ਆਪਣੇ ਨਿੱਜੀ ਹਿੱਤਾਂ ਤੋਂ ਉੱਠ ਕੇ, ਫੇਰ ਕਿਤੇ ਨਾ ਸੁਪਰੀਮ ਕੋਰਟ 30,000 ਬੰਦਾ ਮਰ ਗਿਆ ਤਾਂ ਨੀ ਕੋਈ ਸੁਣਵਾਈ ਪਾਣੀਆਂ ਦਾ ਸੁਪਰੀਮ ਕੋਰਟ ਤੋਂ ਤੇ ਸਲਾਹ ਮੰਗੀ ਉਹ ਤੋਂ ਫੈਸਲਾ ਕਰਨ ਦਾ ਤੇ ਅਧਿਕਾਰੀ ਕੋਈ ਨੀ, ਉਹਦੇ ਰਾਸ਼ਟਰਪਤੀ ਨੇ ਜਿਹੜਾ ਕੈਪਟਨ ਸਾਹਿਬ ਵਾਲਾ ਫੈਸਲਾ ਨੂੰ ਰੱਦ ਕਰਨ ਦੀ ਸਲਾਹ ਮੰਗੀ ਆ, ਤੇ ਜੇ ਉਹਨੇ ਰੱਦ ਕਰਤਾ ਤੇ ਕੋਈ ਅਟਲ ਫੈਸਲਾ ਨੀ ਹੋਣੇ ਹੀ, ਉਹ ਤੁਸੀਂ ਵੇਖੋ ਉੱਧਰ ਕੀ ਹੋਇਆ, ਜਿਹੜੇ ਦੂਜਿਆਂ ਸੂਬਿਆਂ 'ਚ ਲੋਕ ਜਾਗਰਤ ਹੋ ਗਏ ਤੇ ਸੁਪਰੀਮ ਕੋਰਟ ਦਾ ਫੈਸਲਾ ਵੀ ਡਿਲੇ ਹੋ ਜਾਂਦਾ। ਬਿਲਕੁਲ, ਵਾਹਿਗੁਰੂ ਕਿਰਪਾ ਕਰੇ, ਲੋਕ ਜੋਸ਼ ਦੇ ਨਾਲ ਹੋਸ਼ ਰੱਖਣ, ਆਪਣਾ ਬਹੁਤ ਨੁਕਸਾਨ ਹੋ ਗਿਆ ਕਪੂਰੀ ਮੋਰਚੇ ਤੋਂ ਲੈ ਕੇ ਅੱਜ ਤੱਕ, ਕਿਤੇ ਫੇਰ ਉਧਰ ਨੂੰ ਉਹਨਾਂ ਲਹਿਰਾਂ ਲੈ ਕੇ ਤੁਰਪਣ। ਧੰਨਵਾਦ, ਸਾਡਾ ਹੀ ਸਹੀ ਵਧੀਆ, ਮਿਹਰਬਾਨੀ ਅੱਜ ਲੈ, ਮਿਹਰਬਾਨੀ ਮਿਹਰਬਾਨੀ, ਜੋਸ਼ ਦੇ ਨਾਲ ਹੋਸ਼ ਵੀ ਰੱਖਣ ਦੀ ਲੋੜ ਆ, ਇਹ ਪ੍ਰਗਟ ਬਲ ਹੋਣਾ ਦਾ ਸੁਝਾਵ ਆ, ਬਹੁਤ ਸਹੀ ਸੁਝਾਵ ਆ ਉਹਨਾਂ ਦਾ। ਮੀਨਵਾਈਲ ਗੁਰਿੰਦਰ ਬੈਂਸ, ਜਰਨੈਲ ਸਿੰਘ ਖੋਸਾ ਮੈਲਬਰਨ ਤੋਂ, ਗੁਰਪ੍ਰੀਤ ਸਿੰਘ
रविंदर संदर, जसविंदर सिंह लोपों ये भी साढ़े नाल इस वेले जुड़े हुए हैं। पिंकी घूमन कह रहे हैं मसला बहुत गंभीर है क्योंकि सुप्रीम कोर्ट भी साढ़े खिलाफ आ, सो कुछ तकड़े स्टैप्स लैण की लोड़ है उन्हों का ख्याल आ। जसविंदर सिंह लोपों कह रहे हैं कि पानी पीण वाला पानी पंजाब दे विच होना 200 मिलीमीटर की बोतल जी मिली लीटर की बोतल जी उस 17-17 रुपए की मिल रही है, सो वाकई मसला बहुत गंभीर है। बिल्कुल जी, इस करके आप अज मसले पर अब विचार वटांदरा भी कर रहे हैं क्योंकि ये मसला बहुत वाकई बहुत गंभीर है और होर अगले सालों के होर गंभीर बन सकता जो सानू पानी दूजे राज्यों नू देना पिया। इत्थे हुण समा हो गया एक छोटी जी ब्रेक का, ब्रेक तो बाद आपां ये मसला इस तरह विचारांगे, एस वाई एल दे उत्ते तुहाडे सुझाव भी लवांगे कि इस पानिया के मसले नू सुलझाउण वास्ते की करन दी लोड़ है, छोटी जी ब्रेक तो बाद। वेलकम बैक, अज आपां गलबात कर रहे हैं एस वाई एल मसले की। सुप्रीम कोर्ट की टिप्पणी तो बाद इस मसले नूं किवें सुलझाउणा चाहिए है, मेरा मनना है कि इस मसले उपर एक मल्टी प्रोंगड स्ट्रैटजी अपनानी चाहिए है। ये बहस करने की बजाय कि पंजाब कोल पानी देण लई है जां नहीं, पहलों फैसला यह करना चाहिए है कि अंतरराजी दरियाई पानिया के कानून मुताबक किस किस राज दा पंजाब दे पानिया ते हक है। इसलिए जे कानून च सोध करनी पवे तां उह वी करनी बनदी है। पिछले दहाकियां च अकाली दल कांग्रेस अते होर पार्टियां वल्लों पाणियां ते गलत फैसले लए गए ने, पर हुण पंजाब दीआं सारीआं राजसी पार्टियां नूं इस मसले उपर इकजुट होण दी लोड़ है। इस वास्ते जे ऑल पार्टी मीटिंग सदन दी लोड़ पवे तां उह वी सदनी चाहीदी है। जे विधानसभा च कानून पास करना पवे तां उह वी कानून पास करना चाहीदा है। सारे पंजाब नूं इक आवाज़ च ये गल बुलंद करनी चाहिए है, गल साफ करनी चाहिए कि जे पंजाब दा होर पानी दूजे राज्यों नूं गया तो पंजाब दे जिहड़े दक्षणी इलाके है सदर्न एरियाज जिहड़े आ वो बंजर हो जाएंगे। इस दे नाल नाल जमीन दा जिहड़ा पानी आ थले हेठला पानी आ वह भी खत्म हो जाऊगा तो पंजाब बर्बादी के कगार ते पहुँच सकता वा, किसी वेले शायद पीण दे पानी की संकट भी आ जाए। सो एक बार दोबारा फिर आओ विचार वटांदरा वाल वधदे आ। हैलो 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 संजय साहब, सत श्रीकाल। सत श्रीकाल जी, कौन बोल रहे? हरप्रीत ढिल्लों बोल रहे हैं जी, ब्रैम्पटन तो। हाँ जी ढिल्लों साहब। संजय साहब, पानिया के मसले बारे पिछले समय के लगातार जाने की लोगों को चेतना तो आई है भी कदों से कहानी बिगड़ी है किवें बिगड़ी है जी। असल में मामला एट प्रेजेंट यह है भी बिगड़ी तो एक कारण करके जो साढ़े गदार लीडर ने ਇਹਨਾਂ ਨੇ ਜਾਣੀ ਦੀ ਇਹਦਾ ਪੱਖ ਚੰਗੇ ਢੰਗ ਨਾਲ ਪਹਿਲਾਂ ਤੋਂ ਲਿਆ ਹੀ ਨੀਗਾ, ਬਿਲਕੁਲ ਸਹੀ ਕਿਹਾ। ਇਸ ਕਰਕੇ ਭਾਵੇਂ ਇਹਨਾਂ ਨੇ ਕੋਈ ਸੌਦਾ ਕੀਤਾ ਕੁਝ ਵੀ ਕੀਤਾ ਹੈਗਾ ਤੇ ਮਸਲਾ ਇੰਨਾ ਵਿਗਾੜਤਾ ਸਿਆਸਤਦਾਨਾਂ ਨੇ, ਜਿਵੇਂ ਇੱਕ ਵਾਰ ਤੁਹਾਨੂੰ ਵੀ ਚੇਤੇ ਹੋਊਗਾ ਚੰਡੀਗੜ੍ਹ ਦੇ ਵਿੱਚ ਕਿਸਾਨ ਅੰਦੋਲਨ ਬਹੁਤ ਕਾਮਯਾਬੀ ਵੱਲ ਚੱਲਿਆ ਗਿਆ ਸੀਗਾ ਤੇ ਉਦੋਂ ਸਾਡਾ ਜਿਹੜਾ ਲੀਡਰ ਆ ਲੱਖੋਵਾਲ ਜੀ ਨੂੰ ਖਰੀਦ ਲਿਆ ਤੇ ਸਾਰੇ ਮਿੰਟ ਦਾ ਬੇੜਾ ਗਰਕ ਕਰਤਾ ਜੀ। ਅਸਲ ਵਿੱਚ ਜਿਹੜੀ ਸਮੱਸਿਆ ਸਾਨੂੰ ਇੱਕ ਤਾਂ ਪ੍ਰਜਾਤੰਤਰ ਲੀਡਰਾਂ ਦੀ ਲੋੜ ਆ, ਇਹੋ ਜਿਹੀ ਸਥਿਤੀ ਜਿਹੜੀ ਸਾਡੀ ਭਾਰਤੀ ਨਿਆਂਪਾਲਿਕਾ ਗਈ ਉਹ ਸਾਰੀ ਦੀ ਸਾਰੀ ਵਿਧਾਨ ਪਾਲਿਕਾ ਦੀਆਂ ਹਦਾਇਤਾਂ ਅਨੁਸਾਰ ਹੀ ਕੰਮ ਕਰਦੀ ਆ। ਇਹਦਾ ਕਰਕੇ ਜਾਣੀ ਜਿਵੇਂ ਅੱਜ ਜੋ ਬਿਆਨ ਆ ਰਿਹਾ ਉਹ ਇਹੀ ਹੈ ਵੀ ਉਹ ਜਾਣੀ ਭਾਵੇਂ ਉਹਨੂੰ ਨਾ ਆਰ ਐਸ ਐਸ ਦਾ ਦੇ ਲਓ ਭਾਵੇਂ ਉਹਨੂੰ ਨਾ ਕੇਂਦਰ ਦਾ ਦੇ ਲਓ, ਉਹ ਸਿਰਫ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਹੀ ਕੰਮ ਕਰ ਰਹੀ ਆ। ਮੈਂ ਤੀ ਇੱਕੋ ਇੱਕ ਇਹ ਦੇਖਿਆ ਜਿਹੜੀ ਨਿਆਂਪਾਲਿਕਾ ਉਹ ਅਮੈਰੀਕਾ ਦੀ ਨਿਰਪੱਖ ਆ। ਦੇਖੋ ਹੁਣ ਡੋਨਲਡ ਟਰੰਪ ਇੱਕ ਪ੍ਰੈਜੀਡੈਂਟ ਹੈਗਾ ਉਹਦਾ ਫੈਸਲਾ ਵੀ ਉਹਨਾਂ ਨੇ ਉਹਦੇ 'ਤੇ ਰੋਕ ਲਾ ਤੀ ਤੇ ਸਾਡੇ ਜਿਹੜੀ ਭਾਰਤ ਦੀ ਆ ਉਹ ਨਾ ਤੇ ਰਿਪੇਰੀਅਨ ਕਾਨੂੰਨ ਨੂੰ ਮੰਨਦੀ ਹੈਗੀ, ਜਿਹੜੇ ਅੰਤਰੀ ਰਾਸ਼ਟਰ ਕਾਨੂੰਨ ਨੇ ਨਾ ਹੀ ਕਿਸੇ ਦੇ ਹੱਕਾਂ ਦੀ ਗੱਲ ਕਰਦੇ ਆ। ਇਹ ਤਾਂ ਇੱਕ ਜਾਣੀ ਸੂਬੇ ਦੇ ਹੱਕ ਖੋਹ ਕੇ ਸੂਬੇ ਦੇ ਜਾਣੀ ਲੀਡਰੀ ਨਲੇਕੀ ਕਰਕੇ ਉਹ ਸਮੇਂ ਸਿਰ ਜਾਣੀ ਆਪਣਾ ਪੱਖ ਆ ਜਿਹੜਾ ਉਹ ਰੱਖ ਨਹੀਂ ਸਕੇ ਤੇ ਸਮੇਂ ਸਿਰ ਫੈਸਲੇ ਨਹੀਂ ਕਰਾ ਸਕੇ। ਹੁਣ ਜਿੰਨੀ ਸਥਿਤੀ ਜਾਣੀ ਨਾਜ਼ੁਕ ਬਣੀ ਪਈ ਹੈ ਨਾ ਉਹਦੇ ਵਿੱਚ ਸਿਰਫ ਲੋਕ ਸਿਆਣੇ ਹੋ ਜਾਣ ਤੇ ਸੂਝਵਾਨ ਲੋਕ ਅੱਗੇ ਆ ਕੇ ਉਹ ਲੀਡ ਕਰਨ ਇਸ ਗੱਲ ਨੂੰ, ਉਹਦੇ ਵਿੱਚ ਜਾਣੀ ਸਮੁੱਚੇ ਪੰਜਾਬੀ ਹੋਣ। ਜਿਹੜੀਆਂ ਸਾਡੀਆਂ ਪਰੰਪਰਾਗਤ ਪਹਿਲਾਂ ਰਾਜਪਾਲ ਨੇ ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਲੈ ਕੇ ਦੇਣਾ, ਅੱਜ ਵੀ ਜਾਣੀ ਦੀ ਉਹ ਬਿਆਨਬਾਜ਼ੀ ਆ। ਜਿੱਥੋਂ ਤੱਕ ਮੀਡੀਆ ਦੀ ਗੱਲ ਆ ਨਾ, ਇੱਥੇ ਮੈਂ ਕੈਨੇਡਾ ਦੇ ਵਿੱਚ ਹੈਗਾ, ਇੱਥੇ ਵੀ ਆ ਜਾਣੀ ਦੀ ਅਕਾਲੀਆਂ ਨੇ ਬਿਆਨ ਦਿੱਤਾ ਜੀ, ਕੈਪਟਨ ਸਾਹਿਬ ਨੇ ਬਿਆਨ ਦਿੱਤਾ, ਭਗਵੰਤ ਮਾਨ ਬੋਲਦਾ ਨਹੀਂ। ਹੁਣ ਬੋਲੇ ਤੋਂ ਜਾਂ ਬਿਆਨਾਂ ਨਾਲ ਮੈਨੂੰ ਨਹੀਂ ਲੱਗਦਾ ਕੁਛ ਬਣਨਾ, ਕੋਈ ਪ੍ਰੋਪਰ ਐਕਸ਼ਨ ਕਰਨਾ ਬਣਦਾ ਜਾਂ ਪ੍ਰੋਪਰ ਯਾਨੀ ਕਿ ਸਾਨੂੰ ਭਾਵੇਂ ਅੰਤਰਰਾਸ਼ਟਰੀ ਕਿਸੇ ਕੋਰਟ ਦੇ ਵਿੱਚ ਪ੍ਰਸੀਡ ਕਰਨਾ ਪਵੇ। ਹੁਣ ਪੰਜਾਬੀਆਂ ਨੂੰ ਯਾਨੀ ਦੀ ਸਥਿਤੀ ਇਹ ਬਣ ਗਈ ਵੀ ਸਾਨੂੰ ਕੋਈ ਇਸਮ ਦੀ ਚੇਤਨਾ ਵਾਲੀ ਲੜਨੀ ਪੈਣੀ ਆ। ਜਿਵੇਂ ਹੁਣ ਜੇ ਪੰਜਾਬ ਦੇ ਲੋਕ ਚੇਤਨ ਹੋਏ ਆ ਤਾਂ ਉਹ ਸੋਸ਼ਲ ਮੀਡੀਆ ਜਾਂ ਇਹਦੇ ਰਾਹੀਂ ਹੋਏ ਆ, ਅਤੇ ਇਸ ਤਰ੍ਹਾਂ ਲੋਕਾਂ ਨੂੰ ਯਾਨੀ ਕਿ ਨਾ
ਚੰਗਾ ਸਹਿਤ ਤੇ ਚੰਗੀ ਸੋਚ ਲੈ ਕੇ ਤੇ ਇੱਕ ਏਕਤਾ ਲੈ ਕੇ ਪੰਜਾਬ ਦਾ ਪੱਖ ਲੈ ਕੇ ਆਪਾਂ ਹੁਣ ਪੰਜਾਬ ਨੂੰ ਜਿਹੜੀ ਸਥਿਤੀ 'ਚ ਇਹਨਾਂ ਨੇ ਬੇਈਮਾਨ ਲੀਡਰਾਂ ਨੇ ਪਹੁੰਚਾਤਾ ਤੇ ਆਪਾਂ ਸਾਰੇ ਰਲ ਕੇ ਹੁਣ ਇਸ ਗੱਲ ਨੂੰ ਬਚਾਈਏ। ਪਿੰਡਾਂ ਦੇ ਵਿੱਚ ਮੈਂ ਜਾਣਦੀ ਆਮ ਆਦਮੀ ਪਾਰਟੀ ਦੀ ਐਮ ਪੀ ਵੇਲੇ ਵੀ ਤੇ ਹੁਣ ਵੀ ਸਪੋਰਟ ਕੀਤੇ ਆ। ਮੈਂ ਹੁਣ ਸੋਚ ਰਿਹਾ ਵੀ ਮੈਂ ਆਪਣੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਬਣਾਵਾਂ ਬਜਾਏ ਕਿਸੇ ਟੂਰਨਾਮੈਂਟ ਨੂੰ ਪੈਸੇ ਦੇਣ ਦੇ, ਤਾਂ ਜੋ ਉਹ ਲਾਇਬ੍ਰੇਰੀ ਆਡੀਓ ਤੇ ਵੀਡੀਓ ਹੋਵੇ। ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਬਹੁਤ ਅੱਛਾ ਬਹੁਤ ਅੱਛਾ ਸੁਝਾਅ ਅਸੀਂ ਆਪਾਂ ਕੋਈ ਚੰਗੇ ਸਟੈਪ ਚੱਕੀਏ ਪਿੰਡਾਂ ਬਹੁਤ ਅੱਛਾ। ਕਿਹੜਾ ਪਿੰਡ ਹੈ ਢਿੱਲੋਂ ਸਾਹਿਬ ਤੁਹਾਡਾ, ਕਿਹੜਾ ਪਿੰਡ ਹੈ ਤੁਹਾਡਾ? ਮੇਰਾ ਪਿੰਡ ਮੱਝੂਕੇ ਹੈ ਜੀ, ਬਰਨਾਲੇ 'ਚ। ਓਕੇ, ਬਹੁਤ ਅੱਛਾ ਸੁਝਾਅ, ਬਹੁਤ ਅੱਛਾ ਵਿਚਾਰ ਹੈ ਤੁਹਾਡਾ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਬਹੁਤ ਬਹੁਤ ਢਿੱਲੋਂ। ਮੈਨੂੰ ਤੁਹਾਡੀ ਗੱਲ ਕੱਟਣੀ ਪੈ ਰਹੀ ਕਿ ਥੋੜ੍ਹੀ ਲੰਬੀ ਹੋ ਰਹੀ ਸੀਗੀ, ਵੈਸੇ ਬਹੁਤ ਸਿਆਣੀ ਗੱਲ ਤੁਸੀਂ ਕੀਤੀ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਰਾਮ ਸ਼ਰਮਾ ਜੀ। ਸੰਧੂ ਸਾਹਿਬ, ਗੱਲ ਇਹ ਹੈ ਕਿ ਇਹਨਾਂ ਨੇ ਤਾਂ ਉਹ ਗੱਲ ਕੀਤੀ ਹੈ, ਮੰਜਾਈ ਸੁਸਤ ਤੇ ਗਵਾਹ ਚੁਸਤ। ਜਦੋਂ ਇਹਦੇ ਪ੍ਰਤੀ ਰੌਲਾ ਪਾਉਣ ਦਾ ਸੰਘਰਸ਼ ਕਰਦਾ ਟਾਈਮ ਸੀਗਾ, ਉਦੋਂ ਇਹਨਾਂ ਨੇ ਰਾਜਨੈਤਿਕ ਸੇਵਾ ਦਾ ਨਾਰਾ ਦੇ ਕੇ ਤੇ ਇਹਨਾਂ ਨੇ ਪਿੰਡਾਂ ਦੇ ਵਿੱਚ ਸੰਗਤ ਦਰਸ਼ਨ ਕਰਕੇ ਅਗਲੇ ਆਪਦੇ ਆਉਣ ਵਾਲੇ 25 ਸਾਲਾਂ ਦੀ ਰਾਜ ਦੀ ਨੀਂਹ ਪੱਕੀ ਕਰਨ ਵਾਸਤੇ ਦੇਖਿਆ, ਹੋਰ ਕੁਛ ਨਹੀਂ ਦੇਖਿਆ। ਕਿਸਾਨਾਂ ਨੂੰ ਉਲਝਾਈ ਰੱਖਿਆ, ਕਦੇ ਨਰਮੇ ਦੇ ਮੁੱਦੇ 'ਚ, ਕਦੇ ਚਿੱਟੇ ਦੇ ਮੁੱਦੇ 'ਚ, ਕਦੇ ਉਸ ਮੁੱਦੇ ਦੇ ਵਿੱਚ, ਤੇ ਇਸ ਕਰਕੇ ਕਿਸਾਨ ਨੂੰ ਜਾਂ ਜ਼ਿਮੀਂਦਾਰ ਨੂੰ ਵੀ ਸੋਚਣ ਦਾ ਇਹਦੇ ਵਾਸਤੇ ਟਾਈਮ ਨਹੀਂ ਦਿੱਤਾ। ਹੁਣ ਜਦੋਂ ਵੇਲਾ ਵਿਹਾ ਚੁੱਕਾ ਹੈਗਾ, ਉਹਦੇ ਵਿੱਚ ਹੁਣ ਲਾਈਨ ਨੂੰ ਕੁਛ ਨਹੀਂ ਗਾ, ਕਿਉਂਕਿ ਤੁਸੀਂ ਦੇਖੋ 2.5-3 ਸਾਲ ਦਾ ਮੋਦੀ ਬੈਠਾ, ਇਹ ਬੈਠੇ ਆ ਹਰਿਆਣੇ 'ਚ ਬੈਠੇ ਆ ਇਹ। ਬਾਕੀ ਜਿਹੜੀ ਭਾਜਪਾ ਉਹਨੂੰ ਤਾਂ ਪਾਣੀ ਚਾਹੀਦਾ ਨਹੀਂ ਜੀ, ਉਹਨੇ ਤਾਂ ਕਦੇ ਕਿਸੇ ਨੇ ਵੀ ਨਾ ਕਿਸੇ ਡਿਬੇਟ 'ਚ ਆ ਕੇ ਨਾ ਹੋਰ ਕਿਸੇ ਆ ਕੇ ਪਾਣੀ ਦੀ ਜ਼ਰੂਰਤ ਨੂੰ ਕੋਈ ਸਮਝਿਆ ਕਿ ਇਹਦਾ ਮੁੱਦਾ ਉਠਾਇਆ ਜਾਵੇ। ਬਸ ਹੁਣ ਤਾਂ ਇਹ ਜਿਹੜਾ ਹੁਣ ਇੱਥੋਂ ਤੱਕ ਕਹਿੰਦੇ ਆ ਕਿ 11 ਮਾਰਚ ਤੋਂ ਪਿੱਛੇ ਇਹਦਾ ਫੈਸਲਾ ਲੈ ਜਾਓ। ਅਕਾਲੀ ਇਹ ਚਾਹੁੰਦੇ ਆ ਕਿ ਅਸੀਂ ਬਿਲਕੁਲ ਜਮਾਂ ਫ੍ਰੀ ਹੋ ਜਾਈਏ ਤੇ ਇਹ ਜਿਹੜਾ ਸਾਰਾ ਮੁੱਦਾ ਹੈਗਾ ਇਹ ਆਮ ਆਦਮੀ ਪਾਰਟੀ ਦੇ ਗਲ ਵਿੱਚ ਪਾ ਦਿੱਤਾ ਜਾਵੇ। ਸੰਧੂ ਸਾਹਿਬ ਇਹ ਕੀ ਕਰਨਗੇ, ਟੈਨਸ਼ਨ ਇਹ ਕਰਨਗੇ, ਉਹ ਕਰਨਗੇ, ਧਰਨੇ ਦੇਣਗੇ, ਜੇਲ੍ਹਾਂ ਭਰਨ ਦਾ ਸੁਝਾਅ ਦੇਣਗੇ, ਦਬਾਅ ਦੇਣਗੇ, ਪਰ ਹੁਣ ਪਹਿਲੀਆਂ ਵਾਲੀਆਂ ਗੱਲਾਂ ਨਹੀਂ ਹੋਣੀਆਂ। ਹੁਣ ਮੌਕੇ ਨੂੰ ਸੰਭਾਲਣ ਦਾ ਹੀ ਟਾਈਮ ਹੈ ਤੇ ਜਦੋਂ ਤੁਹਾਡਾ ਟਾਈਮ ਹੈ ਇਹਨੂੰ ਮੌਕੇ ਨੂੰ ਸੰਭਾਲੋ ਤੇ ਇਹਨਾਂ ਦੀ ਜਿਹੜੀ ਹੈਗੀ ਆ ਬੇਈਮਾਨੀ ਆ ਉਹ ਲੋਕਾਂ ਦੇ ਸਾਹਮਣੇ ਲਿਆਓ। ਥੈਂਕ ਯੂ, ਮਿਹਰਬਾਨੀ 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 ਭਾਈ ਸਾਹਿਬ। ਮੀਨਵਾਈਲ ਬਹੁਤ ਸਾਰੇ ਵਿਚਾਰ ਸਾਡੇ ਫੇਸਬੁੱਕ ਪੇਜ 'ਤੇ ਵੀ ਆਏ ਆ। ਅਮਨ ਮਾਨ, ਗੁਰਪਾਲ ਸਿੰਘ, ਸੈਮੀ ਧਾਲੀਵਾਲ, ਸੁਰਿੰਦਰ ਸਿੰਘ, ਬੱਬੂ ਥਿੰਡ ਇਸ ਵੇਲੇ ਫੇਸਬੁੱਕ ਪੇਜ 'ਤੇ ਸਾਡੇ ਨਾਲ ਜੁੜ ਗਏ ਆ। ਮਿਸ਼ਰਾ ਸਿੰਘ ਕਹਿ ਰਹੇ ਨੇ ਕਿ ਨਹਿਰ ਦਾ ਮੁੱਦਾ ਇੰਨਾ ਵੱਡਾ ਨਹੀਂ ਜਿੰਨਾ ਇਸ ਨੂੰ ਅਕਾਲੀਆਂ ਅਤੇ ਕਾਂਗਰਸੀ ਨੇ ਗੁਲਝਲਦਾਰ ਬਣਾ ਦਿੱਤਾ ਵਾ। ਦਸ਼ਮੇਸ਼ ਨਹਿਰ ਨੂੰ ਹੋਂਦ ਵਿੱਚ ਲਿਆ ਕੇ ਇਸ ਨਹਿਰ ਦੀ ਚਰਚਾ ਨੂੰ ਇੱਕ ਤਰੀਕੇ ਨਾਲ ਸਹੀ ਤਰੀਕੇ ਨਾਲ ਇਹਨੂੰ ਅੱਗੇ ਵਧਾਇਆ ਜਾ ਸਕਦਾ ਵਾ, ਇਹ ਮਿਸ਼ਰਾ ਸਿੰਘ ਦਾ ਵਿਚਾਰ ਆ। ਦੇਖਦੇ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਹੈਲੋ, ਹਾਂਜੀ ਭਾਈ ਸਾਹਿਬ। ਹਾਂਜੀ ਸੰਧੂ ਸਾਹਿਬ, ਮੈਂ ਟੋਰਾਂਟੋ ਤੋਂ ਬੋਲਦਾ। ਟੋਰਾਂਟੋ ਤੋਂ ਕੌਣ ਜੀ? ਬਲਵੰਤ ਸਿੰਘ ਮੇਰਾ ਨਾਮ ਹੈ, ਟੋਰਾਂਟੋ ਕੈਨੇਡਾ ਤੋਂ ਬੋਲਦਾ ਮੈਂ। ਹਾਂਜੀ ਬਲਵੰਤ ਸਿੰਘ ਜੀ, ਮੈਂ ਤੁਸੀਂ ਇਹ ਕਿਹਾ ਸੀ ਨਾ ਵੀ ਟ੍ਰਿਬਿਊਨਲ ਹੁੰਦਾ ਉਹ ਦੋ ਸਟੇਟਸ ਦੇ ਵਿੱਚ ਰੈਪੀਰੀਅਨ ਹੁੰਦੇ ਤਾਂ ਉੱਥੇ ਜਾ ਕੇ ਹੁੰਦਾ, ਉਹਦੀ ਮੰਨਣੀ ਪੈਂਦੀ ਹੁੰਦੀ ਹੈ, ਮੈਂਡੇਟਰੀ ਹੋ ਜਾਂਦਾ। ਇਹ ਤੁਹਾਡੀ ਗੱਲ ਠੀਕ ਹੈ, ਪਰ ਮੈਨੂੰ ਇੱਕ ਨਹੀਂ ਪਤਾ ਲੱਗਿਆ ਵੀ ਹਰਿਆਣਾ 31 ਅਕਤੂਬਰ 1966 ਨੂੰ ਰੈਪੀਰੀਅਨ ਸੀ, 1 ਨਵੰਬਰ 1966 ਨੂੰ ਨਾਨ ਰੈਪੀਰੀਅਨ ਹੋ ਗਿਆ। ਫਿਰ ਇਹਦੀ ਵੰਡ ਹੈ ਜਿਹੜੀ ਉਹਨੂੰ ਅਸੀਂ ਰੈਪੀਰੀਅਨ ਮੰਨਾਂਗੇ ਜਾਂ ਨਾਨ ਰੈਪੀਰੀਅਨ ਮੰਨਾਂਗੇ? ਇਹ ਵੈਸੇ ਬੜਾ ਪਚੀਦਾ ਜਿਹਾ ਮਸਲਾ ਵਾ ਜੀ ਬਲਵੰਤ ਸਿੰਘ ਜੀ। ਉਦੋਂ ਤੱਕ ਉਹ ਰੈਪੀਰੀਅਨ ਸੀ, ਪਰ ਉਸ ਤੋਂ ਬਾਅਦ ਇਟ ਸੀਜ਼ਸ ਟੂ ਬੀ ਅ ਰੈਪੀਰੀਅਨ ਸਟੇਟ, ਉਸ ਤੋਂ ਬਾਅਦ ਇਹ ਰੈਪੀਰੀਅਨ ਸਟੇਟ ਨਹੀਂ ਰਿਹਾ। ਆਪਾਂ ਹਾਈਪੋਥੈਟੀਕਲ ਸਮਾਸੋਨ ਜਲਦੀ ਜਲਦੀ ਕਰੂੰਗਾ, ਟਾਈਮ ਨਹੀਂ ਲਵਾਉਣਾ। ਜੇ ਕਿਸੇ ਵਕਤ ਫੇਰ ਤੋਂ 3-4 ਦਫਾ ਪੰਜਾਬ ਡਿਵਾਈਡ ਹੋਇਆ 1947 ਤੋਂ, ਜੇ ਹੁਣ ਮਾਲਵਾ ਸੈਪਰੇਟ ਹੋ ਜਾਂਦਾ ਫਿਰ ਇੱਥੇ ਦੀਆਂ ਨਹਿਰਾਂ ਇਹ ਨਾਨ ਰੈਪੀਰੀਅਨ ਰਹਿ ਜਾਏਗਾ, ਮਾਝਾ ਦੁਆਬਾ ਸਿਰਫ ਰੈਪੀਰੀਅਨ ਰਹਿ ਜਾਣਗੇ। ਇੰਟਰਨੈਸ਼ਨਲ ਲਾਅ ਕੀ ਕਹਿੰਦਾ? ਇੰਟਰਨੈਸ਼ਨਲ ਲਾਅ ਜਿਹੜਾ ਜੀ ਉਹ ਬੜਾ ਕਲੀਅਰ ਹੈ ਵੀ ਜੇ ਕੋਈ ਪਹਿਲੀ ਸਟੇਟ ਰਾਈਪੇਰੀਅਨ ਸੀ, ਬਾਅਦ ਦੇ ਵਿੱਚ ਡਿਵੀਜ਼ਨ ਹੋ ਜਾਂਦੀ ਹੈ ਤਾਂ ਫਿਰ ਉਹ ਨੋਨ ਰਾਈਪੇਰੀਅਨ ਹੋ ਜਾਂਦੀ ਹੈ। ਪਰ ਇਹਦੇ 'ਤੇ ਆਮ ਤੌਰ 'ਤੇ ਸਰਕਾਰਾਂ ਫੈਸਲਾ ਇਹ ਕਰਦੀਆਂ ਵਾ ਕਿ ਜਿਹੜਾ ਪਾਣੀ ਉਦੋਂ ਤੱਕ ਚਲਾ ਗਿਆ ਉਹ ਪਾਣੀ ਜਾਂਦਾ ਰਹਿੰਦਾ ਵਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਨੋਨ ਰਾਈਪੇਰੀਅਨ ਮੰਨ ਕੇ ਹੋਰ ਪਾਣੀ ਨਹੀਂ ਜਾਂਦਾ, ਔਰ ਉਹਨਾਂ ਦੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਰਾਈਪੇਰੀਅਨ ਰਾਈਟਸ ਖਤਮ ਹੋ ਜਾਂਦੇ ਆ। ਸੋ ਇਸ ਕੇਸ ਦੇ ਵਿੱਚ ਵੀ
इस केस दे विच वी इहो ही होवे ते तद वी पंजाब दा बचाव हो सकदा वा, तां कि SYL फिर नहीं बणूगी जिहड़ा पानी जा रहा वा और जांदा रहूगा, SYL दे तहत होर पानी नहीं जाऊगा। पर इत्थे वड्डी गल इह आ वी जिहड़ा राजस्थान नूं पानी जा रहा वा वह बिल्कुल गलत है, क्योंकि राजस्थान राजस्थान ना पहलों रायपेरियन सी ना हुण रायपेरियन आ, और राजस्थान नूं बिल्कुल ओ तुहाडी गल ठीक है। हुण जिवें नलवाणा ब्रांच है मेन भाखड़ा है उहदे विचों बहुत ज़्यादा जा भी रहा है ना हरियाणा नूं, की ओह भी बंद होना चाहिए? नहीं वो तो फिर आपस के स्टेटा के एग्रीमेंट्स होगी जी, कई बार एग्रीमेंट्स के नाल तुसीं किसी नूं पानी दे सकते जे। फॉर एग्जाम्पल नर्मदा ट्रिब्यूनल का फैसला सी शायद 1970 के नेड़े तेड़े, नर्मदा ट्रिब्यूनल ने कहा, नर्मदा ट्रिब्यूनल ने कहा कि राजस्थान नर्मदा दी रायपेरियन स्टेट नहीं, लेकिन उस तो बाद फिर जिन्हिया रायपेरियन स्टेट सी महाराष्ट्र मध्य प्रदेश और गुजरात उन्होंने एक बैठ के फैसला होया कि राजस्थान नू 0.5 MAF पानी दे दिता जाए, हाली वो रायपेरियन स्टेट नहीं, पर उन्होंने आपस के मिल बैठ के फैसला किया कि राजस्थान नू 0.5 सिर्फ 0.5 नॉन रायपेरियन स्टेट, ये एक ट्रीटी समझौते के तहत पानी जा रहा वा, रायपेरियन राइट के तहत नहीं जा रहा। सो उस तरह का फैसला अज भी किया जा सकता। होना चाहिए सी जमुना ते तिने दरिया पंजाब दे चारा नूं इकट्ठा करके 40-60 दी रेशियो एसेट्स वंडे गए सीगे 1 नवंबर 1966 नूं, उह चारां दे विच्चों 40% दा फैसला मन्निया जाणा चाहीदा। जे 40 तों वध मंग करदे ने सुप्रीम कोर्ट या हाई कोर्ट, उहनां नूं वी इह गल दा नोटिस लैणा चाहीदा, पोलिटिकल पार्टियां नूं जाणा चाहीदा, नाल नाल रखणा चाहीदा जमुना नूं। जमुना इहदे ते दो विचार आ बलवंत सिंह जी, यमुना दे विच पानी दा पंजाब नूं हक लैण दा नुकसान ज़्यादा वा, क्योंकि फिर तुसीं उहनां नूं रायपेरियन राइट मन रहे जे फिर। सो जे तुसीं इह कहिणा वा भी नॉन रायपेरियन हुण तों बाद पानी नहीं जाऊगा, तो फिर तुसीं उहनां नूं इह बेहतर आ कि तुसीं उहनां नूं नॉन रायपेरियन मन के अगे वधीए आपां, क्योंकि आपां नूं यमुना दा कोई बहुता पानी नहीं आउणा। खैर बलवंत सिंह जी, ये एक डिबेट है जी लगातार चल सकती है, पर इस वेले वाकई जिहड़ा असली मसला वा ये आ कि इस वेले मसला बहुत गंभीर बन गया वा, और ये ते पंजाब जिहड़ा वा वो बिल्कुल एक कॉर्नर्ड है, बहुत एक नुक्कड़ दे विच फसिया होया वा, और ये निकलन वास्ते कई तरीके की पॉलिसी बनानी पेगी, कानूनी तौर पर इहदी लड़ाई लड़नी पेगी, लोगों को तैयार करना पेगा कि तुसी अपने हकों के वास्ते खड़े होने तैयार हो जाओ, और नाल नाल इहदे नाल सानू अमन शांति जिहड़ी आ वह भी भंग नहीं करनी चाहिए, अमन शांति भी आपां नूं मेनटेन करनी चाहिए आ। पंजाब दा पीस बहुत जरूरी आ, क्योंकि आपां वेख्या कि अगे जदों पंजाब दे विच अमन शांति भंग होई सी ते बहुत नुकसान होया सी, पीस किसे हद दे उत्ते हद किसे तरीके नाल भी भंग नहीं होना चाहिए, पर यस अपने हक जरूर मिलने चाहिए आ, और जिहड़ा पंजाब दा ऑनर आ वह जरूर मेनटेन रहना चाहिए वा। देखते हैं साढ़े अगले कॉलर की कहना चाहते। हैलो हैलो सत श्री अकाल वीर चन्न बोलदी। हाँ जी गुरचरण जी सत श्री अकाल। हाँ जी वीर जी, यह तो जिहड़ी नवीं सरकार आउणी आ उहदे इहना बीज रोड़े अड़काउंदे आ, ते हुण जे जे तुहाडी सरकार आई तां तुसीं चंगा वकील करके जिवें सुप्रीम कोर्ट ने फैसला दिता चंगा वकील करके केस वई उस तरां तुहानूं लड़ना चाहीदा। ਕੁਰਬਾਨੀ ਦੇਣ ਲਈ ਤਿਆਰ ਹੋ ਜਾਓ, ਹੁਣ ਬਾਦਲ ਸਾਹਿਬ ਕੁਰਬਾਨੀ ਦੇਣ ਲਈ ਜਾਂਦੇ ਕੀ ਗੱਲ ਸੀ, ਨਕਾਲਦੇ ਸੀ ਜੇ ਕੁਰਬਾਨੀ ਦੇ ਵੀ ਦਿੰਦੇ ਵੀ ਕਿਹੜੀ ਗੱਲ ਸੀ, ਤੇ ਬਾਕੀ ਇਹ ਤਾਂ ਉਹ ਗੱਲ ਆ ਸਾਡੇ ਪਿੰਡਾਂ ਚ ਕਹਿੰਦੇ ਹੁੰਦੇ ਕਿਸੇ ਦੇ ਅੱਗ ਲੱਗੀ ਸੀ, ਇੱਕ ਲੇਡੀ ਰੌਲਾ ਪਾਉਂਦੀ ਸੀ ਵੀ ਜਾਓ ਕਦੇ ਪਿੰਡਾਂ ਗਾਹਾਂ ਵੇ ਪੁੱਤਾਂ ਪਛਾਹਾਂ ਵੇ, ਇਹ ਤਾਂ ਲੋਕਾਂ ਦੀਆਂ ਕੁਰਬਾਨੀਆਂ ਮੰਗਦੇ ਆ, ਤੇ ਇਸ ਲਈ ਤੁਸੀਂ ਕਿਸੇ ਸੁਲਝੇ ਵਕੀਲਾਂ ਰਾਹੀਂ ਇਹ ਮਸਲਾ ਸੁਲਝਾਇਓ, ਤੇ ਨਹੀਂ ਇਹਨਾਂ ਨੇ ਰਾਜ ਕੰਡੇ ਤਾਂ ਬੀਜਣੇ ਹੀ ਬੀਜਣੇ। ਬਿਲਕੁਲ ਠੀਕ ਹੈ ਜੀ, ਬਿਲਕੁਲ ਇਹ ਚੰਗੇ ਕਾਨੂੰਨਾਂ ਦੇ ਤਹਿਤ ਇਹ ਜਿਹੜਾ ਫੈਸਲਾ ਵਾ ਇਹ ਕਰਨਾ ਚਾਹੀਦਾ ਵਾ, ਔਰ ਅੱਗੇ ਲੈ ਕੇ ਜਾਣਾ ਚਾਹੀਦਾ ਵਾ, ਇਹ ਬਿਲਕੁਲ ਮੈਂ ਇਸ ਵਿਚਾਰ ਨਾਲ ਸਹਿਮਤ ਹਾਂ।
देखते हैं साढ़े अगले कॉलर की कहना चाहते। हेलो, हाँ जी संधु साहब, सत श्रीकाल जी। हाँ जी सत श्रीकाल जी। गुरतेज सिंह सिद्धू बोलते हैं ओलिवर तो ब्रिटिश कोलंबिया कैनेडा। हाँ जी हाँ जी गुरतेज सिंह जी। हाँ जी पहली बार कॉल की थी है। बहुत मेहरबानी जी। एसआईएल का मुद्दा बहुत गंभीर है जी, ये अपन नहीं होने देना चाहिए, नहीं बननी चाहिए। तो अपना जो पानी है वैसे भी खेतों का जोड़ा है अपन बहुत संजम ने वरतना चाहिए, क्योंकि माइक्रो स्प्रिंकल आईया हुई खेतों वास्ते वो अपन पंजाब चलवा चाहिए जे अपनी सरकार आई तो। जे कि अपने कैप्टन साहब आ गए सानू नहीं पता भी पंजाब का की होगा जी, रसूलपुर मल्ला सरबजीत अपने खड़े ठीक है जी। बहुत मेहरबानी। मीनवाइल साढ़े नाल अमरजीत सिद्धू, कमल संधु, मनप्रीत सिंह, बिल खख, ते रविंदर सिंह वजीतपुर, रजिंदर संधु, माड़ी मेगा, अंकित चौधरी इन्हां और हैरी मेलबर्न इन्हां सारे दे कमेंट्स भी साढ़े फेसबुक ते इस वेले तुसीं वेख सकते जे और उन्हां ते कमेंट्स भी कर सकते जे। देखते हैं साढ़े अगले कॉलर की कहना चाहते। हैलो हेलो, हाँ जी सत श्रीकाल जी। सत श्रीकाल। जरा ना एस वाई एल का मुद्दा वा अज का, ये सिर्फ इन्होंने बादलों ने क्रिएट किया हुआ, इन्होंने इन्होंने तुम्हें पता ही है देवी लाल के उन्होंने एम एल ओ के नाल उन्होंने कितनी जा रही इन्होंने। हाँ जी, इस करके सिर्फ ये इन्हों पता भी अभी हर रहे हैं पंजाब के, इस करके ये चाहते हैं कि जरा जी नवी गवर्नमेंट आए, आप गवर्नमेंट आए, इन्हों पता लग चुके ऑलरेडी ਤੁਸੀਂ। हिमाचल प्रदेश की भी है पर अपन रायपेरियन स्टेट्स है, अपर रायपेरियन स्टेट्स की अपने राइट्स होंगे वा और पंजाब के अपने हक आ। सो पर इस वेले राजस्थान हरियाणा इन तिना दरियावान से कोई हक नहीं, हरियाणा का घग्गर और यमुना से हक जरूर है क्योंकि उन्होंने हरियाणा जोड़ा वो रायपेरियन स्टेट है। राजस्थान घग्गर रायपेरियन स्टेट जरूर कुछ हद तक है पर बाकी तिने तीन दरिया जोड़े आ रावी ब्यास सतलुज इन्हें राजस्थान का बिल्कुल कोई हक नहीं। बहुत बहुत धन्यवाद जगजीत सिंह जी। सानू गुरदेव सराय, बलवंत सिंह, डॉक्टर सुरेंद्रपाल सिंह, लवप्रीत लव और सरजीत ढिल्लों भी जुड़ गए हैं। सरजीत ढिल्लों का बहुत वधिया विचार है कि इन्हें इंटरनेशनल कोर्ट के लैके जाना चाहिए वा, तो सारे पंजाबियों को इस मसले पर इकट्ठे होने की लड़ है, एकजुट होने की लड़ है। हूँ समा खत्म हो रहा, सो अज इन्ना ही। वैसे बहुत चंगे विचार आए हैं, बहुत चंगी डिस्कशन हुई अपनी अज। कल फिर मिलेंगे, कल आप गल करांगे दिल्ली होने वाली गुरद्वारा चोणों की, कि गुरद्वारा चोणों च उतों की प्रबंधक कमेटी में बदलाव संभव है, इस उपर आप कल गल करांगे। उन तक लई नमस्कार, सत श्री अकाल, खुदा हाफिज़।